ਇੱਕ ਇਤਿਹਾਸ ਸਿਰਜੇ ਹੋਏ ਇਤਿਹਾਸ ਦੇ ਅਸਰ ਨਾਲ ਆਪਦੇ ਸਮਾਜਾਂ ਨੂੰ ਜਾਂ ਆਪਦੇ ਮੁਲਕਾਂ ਨੂੰ ਜਾਂ ਆਪਦੀਆਂ ਸੁਸਾਇਟੀਜ਼ ਨੂੰ ਤਬਾਹ ਕਰਨਾ ਜਾਂ ਬਹੁਤ ਅੱਗੇ ਲੈ ਕੇ ਜਾਣਾ। ਇਹ ਇਤਿਹਾਸ ਦੋਵੇਂ ਕੰਮ ਕਰਦਾ ਹੈ, ਦੁਵੱਲਾ ਕੰਮ ਹੈ। ਦੇਰ ਆਰ ਪੀਪਲ ਹੂ ਕ੍ਰੀਏਟ ਹਿਸਟਰੀ ਐਂਡ ਦੇਰ ਆਰ ਪੀਪਲ ਹੂ ਯੂਜ਼ ਹਿਸਟਰੀ ਫॉर द ਗੁੱਡ ਔਰ ਫॉर द ਬੈਡ। ਹਿਊਮੈਨਿਟੀਜ਼ ਦੇ ਵਿੱਚੋਂ ਸਭ ਤੋਂ ਵੱਧ ਪੋਟੈਂਸ਼ੀਅਲ ਪਾਵਰਫੁਲ ਹਥਿਆਰ ਹੈ। ਇਹਦੀ ਜਿਹੜੀ ਪੋਟੈਂਸ਼ੀਅਲ ਹੈ, ਇਹਦੀ ਜਿਹੜੀ ਪਾਵਰ ਹੈ, ਇਟ ਕੁਡ ਬੀ ਡਿਸਟਰਕਟਿਵ, ਇਟ ਕੁਡ ਬੀ ਕੰਸਟਰਕਟਿਵ, both ways. Just like science, history ਵਾਸਤੇ ਇਹ ਸਭ ਤੋਂ ਪਹਿਲੀ ਸ਼ਰਤ ਹੈ ਕਿ you have to shed your own beliefs. He or she will look at it in a very detached manner. ਆਪਣੇ ਤੋਂ ਡਿਟੈਚ ਹੋ ਗਏ ਤਾਂ ਜਦੋਂ ਉਹ ਉਸ ਗੱਲ ਨੂੰ ਐਪਰੋਪਰੀਏਟ ਕਰੂਗਾ ਜਾਂ ਜਿੰਨਾ ਕੁ ਉਹਨੂੰ ਸਮਝੂਗਾ, that will make him a more stronger and competent person. For them, hegemony is the ideological hegemony that is most important for a prolonged rule. For that ideology can sustain some time on the base of their political power, but they cannot remain, very long. मंदिर जहाँ डाल डाल पे सोने की चिड़िया करती हो बसेरा, ये दिस ऑल काइंड ऑफ इमोशनल काइंड ऑफ थिंग्स। मुगल पीरियड ਜਿਹਨੂੰ ਮੁਗਲ ਪੀਰੀਅਡ ਕਹਿਣਾ ਚਾਹੁੰਦੇ ਨੇ ਕਿ ਉਹ ਜ਼ਾਲਮ ਸੀ ਜਾਂ ਜੋ ਵੀ ਸੀ। ਜ਼ਾਲਮ ਤਾਂ ਹਰ ਸ਼ਾਸਕ ਹੁੰਦਾ। ਐਵਰੀ ਰੂਲਰ ਇਜ਼ ਏ ਓਪਰੈਸਰ। There is no such ruler which is not oppressing. Then capitalism comes where you squeeze people's blood, but you squeeze under certain rules. ਇਹ ਵੀ ਬੜੀ ਇੰਟਰਸਟਿੰਗ ਗੱਲ ਹੈ ਨਵਜੋਤ, ਮੈਂ ਤੁਹਾਨੂੰ ਦੱਸਾਂ ਜੀ ਕਿ ਸਾਰੀ ਦੁਨੀਆ ਦੀਆਂ ਸਟੇਟਸ ਪਾਵਰ ਰੂਲਿੰਗ ਪਾਵਰਸ, their only weapon to control people is not only but one of the major weapon is terror itself. ਫੌਜ ਕੀ ਹੈ, ਪੁਲਿਸ ਕੀ ਹੈ। ਜਦੋਂ ਆਪਾਂ ਕਹਿੰਦੇ ਕਿ ਸ਼ਹਿਰ 'ਚ ਗੜਬੜ ਹੋ ਰਹੀ ਹੈ, ਫਲੈਗ ਮਾਰਚ ਕਰ ਦਿਓ ਜੀ। ਫਲੈਗ ਮਾਰਚ ਦਾ ਮੈਨਾਂ ਕੀ ਹੈ? ਫਲੈਗ ਮਾਰਚ ਦਾ ਮੈਨਾਂ ਇਹ ਹੈ ਟਿੱਕੇ ਬਹਿ ਜਾਓ ਘਰਾਂ 'ਚ, ਜੇ ਤੁਸੀਂ ਜ਼ਰਾ ਜਿਹੀ ਚੂੰ ਕੀਤੀ ਤੇ ਆ ਤੁਹਾਡੀ ਜਿਹੜੀ ਪੁਲਿਸ ਆਈ ਹੋਈ ਹੈ, ਆਰਮੀ ਹੈ, ਉਡਾ ਦਿਓ ਤੁਹਾਨੂੰ। ਅਸੀਂ ਉਹਨੂੰ ਟੈਰਰ ਨਹੀਂ ਕਹਿੰਦੇ ਜੀ, ਅਸੀਂ ਉਹਨੂੰ ਕਹਿੰਦੇ ਕਿ ਲਾਅ ਐਂਡ ਆਰਡਰ ਹੈ। ਸਿੱਧਾ ਗੇੜ ਹੈ ਇਹ, ਸਿੱਧਾ ਗੇੜ ਜਿਹੜਾ ਚੱਲ ਰਿਹਾ ਸੀਗਾ ਉਹ ਇਹਨੂੰ ਕਹਿਣਾ ਚਾਹੀਦਾ ਕਿ ਉਹਦੇ 'ਚ ਰੁਕਾਵਟਾਂ ਪਾਈਆਂ ਹੋਈਆਂ ਨੇ। ਅੱਛਾ, ਮਤਲਬ ਇਹ 'ਚ ਰੁਕਾਵਟਾਂ ਪਾਈਆਂ ਹੋਈਆਂ। ਇਹ ਗੁੱਡ ਸੋਸ਼ਲ ਇਕੁਅਲ ਸੁਸਾਇਟੀ ਇਜ਼ ਪੋਸੀਬਲ। ਕੁਛ ਮਜ਼ਾਕ ਦੇ ਵਿੱਚ ਬਟ ਰਿਐਲਿਟੀ। ਮੈਂ ਕਿਹਾ ਸੀ ਮੈਨੂੰ ਥਰਡ ਵਰਲਡ ਵਾਰ ਦੇ ਰਿਜ਼ਲਟ ਬਾਰੇ ਤਾਂ ਨਹੀਂ ਪਤਾ, ਪਰ ਮੈਂ ਇਹ ਕਹਿ ਸਕਦਾ ਕਿ ਜੇ ਚੌਥੀ ਵਰਲਡ ਵਾਰ ਲੱਗੀ ਤਾਂ ਉਹ ਪੱਥਰਾਂ ਨਾਲ ਲੜੀ ਜਾਊਗੀ, ਵਿਚ ਮੀਨਸ ਦਾ ਹੋਲ ਹਿਊਮੈਨਿਟੀ ਵਿਲ ਬੀ ਡਿਸਟਰੋਇਡ ਇਨ ਥਰਡ ਵਰਲਡ ਵਾਰ। ਤੇ ਹਾਲ ਤਾਂ ਉਧਰਲੇ ਪਾਸੇ ਨੂੰ ਜਾ ਰਹੀ ਹੈ। But if you have a socialism kind of thing, they can say that 500 years from now, if people will be sensible and people will be, knowledge-based society, they will themselves see कि capitalism तो लेना की है. Let us have a good life for everyone. ये इस तरह की चीज़ है कि ਜਿਹੜੀਆਂ भी religion-oriented societies बन गया या बनदियां ने, they must learn from history. India ਨੂੰ ਹੀ ਜੇ ਦੇਖੀਏ ਤਾਂ ਉਹਦੇ 3 ਪਾਰਟ ਹੋ ਗਏ, ਇੰਡੀਆ, ਪਾਕਿਸਤਾਨ ਤੇ ਬੰਗਲਾਦੇਸ਼। ਨਾਓ ਪਾਕਿਸਤਾਨ ਬਿਕੇਮ ਏ ਸੋਰਟ ਆਫ ਰਿਲੀਜੀਅਸ ਬੇਸਡ ਸੁਸਾਇਟੀ। ਤੇ ਅੱਜ ਜਦੋਂ ਸਾਰੇ ਦੇਖਦੇ ਨੇ ਕਿ ਖੁਦ ਪਾਕਿਸਤਾਨ ਵਾਲੇ ਦੇਖਦੇ ਨੇ ਕਿ ਕੀ ਸੋਚਿਆ ਸੀ ਤੇ ਕੀ ਹੋ ਗਿਆ, ਵਿਚ ਮੀਨਸ ਕਿ ਇਹ ਰਿਲੀਜਨ ਬੇਸਡ ਸੁਸਾਇਟੀ ਕੈਨ ਆਲਵੇਜ਼ ਨੀਡ ਓਨਲੀ ਟੂ ਡਿਸਟਰਕਸ਼ਨ। ਏ ਰਿਲੀਜਨ ਬੇਸਡ ਸੁਸਾਇਟੀ ਕੈਨ ਨਾਟ ਲੀਡ ਟੂ the growth and welfare of human being. Guru Gobind Singh ਜਿਹੜੀ ਗੱਲ ਕਹਿੰਦੇ ਨੇ ਕਿ ਮਾਨਸ ਕੀ ਜਾਤ ਸਭ ਇੱਕੋ ਪਹਿਚਾਨ ਜੀ, the whole human race is one. ਆ ਜਿਹੜੇ ਖਾਲਿਸਤਾਨ ਨੇ ਵੀ ਜੋ ਬਕਵਾਸ ਕਰਦੇ ਫਿਰਦੇ ਨੇ ਅੱਜ ਕੱਲ੍ਹ, ਇਹ ਤਾਂ ਆਪਦੇ ਗੁਰੂ ਦੇ ਧਰੋਹੀ ਨੇ। ਸਭ ਤੋਂ ਵੱਡੇ ਤਾਂ ਧਰੋ ਗੁਰੂ ਗੋਬਿੰਦ ਸਿੰਘ ਨਾਲ ਇਹ ਕਰ ਰਹੇ ਨੇ। ਜੇ ਕਹੇ ਨਾ ਅਸੀਂ ਤਾਂ ਭਗਤ ਸਿੰਘ ਦੀਆਂ ਫੋਟੋਆਂ ਸਾੜਦੇ ਨੇ ਤੇ ਹੋਰ ਹੀ ਕਰਦੇ ਨੇ ਤੇ ਹੋਰ ਦੁਨੀਆ 'ਚ ਕਹਿੰਦੇ ਨੇ ਰਾਜ ਕਰੇਗਾ ਖਾਲਸਾ। ਇਹ ਰਾਜ ਕਰੇਗਾ ਖਾਲਸਾ ਦਾ ਜਿਹੜਾ ਅਗਲਾ ਵਾਕ ਹੈ ਉਹ ਤਾਂ ਇਹ ਆਕੀ ਰਹੇ ਨਾ ਕੋਈ, ਆਕੀ ਰਹੇ ਨਾ ਕੋਈ ਮਤਲਬ ਜ਼ੁਲਮ ਕਰਨ ਵਾਲਾ ਕੋਈ ਨਹੀਂ ਰਹੂਗਾ। ਖਾਲਸਾ ਰਾਜ ਕਰੇਗਾ, ਪਿਓਰ ਹਿਊਮਨ ਬੀਇੰਗ ਰਾਜ ਕਰੇਗਾ। ਇਹ ਜੋ ਖਾਲਿਸਤਾਨੀ ਕਰ ਰਹੇ ਨੇ, ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਈ। ਇਹ ਕਹਿ ਰਹੇ ਕਿ ਐਸਾ ਇਹੋ ਜਿਹਾ ਖਾਲਸਾ ਰਹੇ ਐਵੇਂ ਕਿਸੇ ਨੂੰ ਰਹਿਣ ਹੀ ਨਹੀਂ ਦੇਣਾ, ਜਿਉਣ ਹੀ ਨਹੀਂ ਦੇਣਾ। ਇਹੀ ਬਾਕੀ ਧਰਮ ਵਾਲੇ ਵੀ ਕਰਦੇ ਨੇ। ਹਿਊਮੈਨਿਟੀ ਨੇ ਜੇ ਬਚਣਾ ਹੈ ਤੇ ਇਸ ਆਰਗੇਨਾਈਜ਼ਡ ਜਾਂ ਫੰਡਾਮੈਂਟਲਿਸਟ ਰਿਲੀਜਨ ਤੋਂ ਮੁਕਤੀ ਪਾ ਕੇ ਬਚਣਾ। ਤੁਸੀਂ ਇੱਕ ਪੁਰਾਣੇ ਜ਼ਮਾਨੇ 'ਚ ਈਵਨ ਰਿਲੀਜੀਅਸ ਕੰਟੈਕਸਟ ਦੇ ਵਿੱਚ
ਉਹ ਜਿੰਨਾ ਅੱਜ ਕੱਲ੍ਹ ਹਿੰਦੂ ਧਰਮ 'ਤੇ ਜ਼ੋਰ ਦਿੱਤਾ ਜਾ ਰਿਹਾ, ਉਹ ਸ਼ਾਸਤਰਾਰਥ ਹੁੰਦਾ ਸੀ। ਸ਼ਾਸਤਰਾਰਥ ਇਹ ਹੁੰਦਾ ਸੀਗਾ ਕਿ ਠੀਕ ਹੈ, ਤੁਸੀਂ ਆਪਾਂ ਬਹਿਸਾਂ ਕਰਾਂਗੇ, ਤੂੰ ਆਪਣੀ ਗੱਲ ਰੱਖ, ਮੈਂ ਆਪਣੀ ਗੱਲ ਰੱਖ। ਲੇਕਿਨ ਗੁਰੂ ਨਾਨਕ ਨੇ ਵੀ ਇੱਕ ਗੱਲ ਕਹੀ ਹੈ, ਜਬ ਲਗ ਦੁਨੀਆ ਰਹੀ ਹੈ ਨਾਨਕ, ਕਿਛੂ ਸੁਣੀਏ ਕਿਛੂ ਕਹੀਏ। ਉਹ ਪਹਿਲਾਂ ਸੁਣਨ ਤੇ ਕਹਿੰਦਾ, ਸੁਣੋ ਪਹਿਲਾਂ ਫਿਰ ਕੁਝ ਕਹੋ। ਜੇ ਇਹ ਚੀਜ਼ਾਂ ਨੂੰ ਭਗਤ ਸਿੰਘ ਇਹਨਾਂ ਚੀਜ਼ਾਂ ਨੂੰ ਸਹੀ ਮੰਨਦਾ, ਭਗਤ ਸਿੰਘ ਇਸ ਗੱਲ ਨੂੰ ਵੀ ਸਹੀ ਮੰਨਦਾ ਕਿ ਮਾਨਸ ਕੀ ਜਾਤ ਸਭ ਇੱਕ ਪਹਿਚਾਨੋ ਜੀ, ਲੇਕਿਨ ਭਗਤ ਸਿੰਘ ਇਸ ਗੱਲ ਨੂੰ ਨਹੀਂ ਸਹੀ ਮੰਨਦਾ ਹੈਗਾ ਕਿ ਵੀ ਜਿਹੜਾ ਹੈਗਾ ਵੀ ਮੈਂ ਸਭ ਤੋਂ ਸ੍ਰੇਸ਼ਟ ਹਾਂ ਤੇ ਮੈਂ ਦੂਜੇ ਬੰਦੇ ਨੂੰ ਕਰ ਦੇਣਾ ਤੇ ਮੈਂ ਆਪ ਦੀ ਹੈਜਮਨੀ ਬਣਾ ਕੇ ਕਰੂੰਗਾ ਰਾਜ, ਇਸਲਾਮਿਕ ਰਾਜ ਕਰੂੰਗਾ, ਖਾਲਸਾ ਰਾਜ ਕਰੂੰਗਾ। ਬੇਸ਼ੱਕ ਤੁਹਾਡਾ ਉਹ ਰਾਜ ਤੁਸੀਂ ਕਿੰਨਾ ਉਹਨੂੰ ਪਿਓਰ ਕਹੀ ਜਾਓ, ਇਸਲਾਮਿਕ ਵਾਲੇ ਵੀ ਤਾਂ ਪਿਓਰ ਕਹਿੰਦੇ ਨੇ ਨਾ, ਤੇ ਇਹ ਵੀ ਆਪਦੇ ਆਪ ਨੂੰ ਪਿਓਰ ਕਹਿੰਦੇ ਨੇ। ਹਰ ਧਾਰਮਿਕ ਬੰਦਾ ਆਪਦੇ ਆਪ ਨੂੰ ਪਿਓਰ ਸਮਝਦਾ ਤੇ ਬਾਕੀ ਸਾਰਿਆਂ ਨੂੰ ਇੰਪਿਓਰ ਸਮਝਦਾ। ਇਹ ਜਿਹੜਾ ਇਹ ਕਨਸੈਪਟ ਹੈ ਕਿ ਦੂਸਰੇ ਸਾਰੇ ਇੰਪਿਓਰ ਹੈ ਤੇ ਮੈਂ ਹੀ ਪਿਓਰ ਹਾਂ, ਦੈਟ ਇਟ ਸੈਲਫ ਇਜ਼ ਅ ਵੈਰੀ ਨੈਗੇਟਿਵ ਕਨਸੈਪਟ। ਬਹੁਤ ਬਹੁਤ ਸਵਾਗਤ ਹੈ। ਇਹ ਹੈ ਦ ਨਵਜੋਤ ਢਿੱਲੋਂ ਵਾਲ ਲੈ ਕੇ ਹਾਜ਼ਰ ਹੋਈਆਂ ਕੁਝ ਖਿਆਲ ਕੁਝ ਸਵਾਲ। ਅਕਸਰ ਆਪਾਂ ਇਹ ਗੱਲਬਾਤ ਸੁਣਦੇ ਹਾਂ ਕਿ ਅਸੀਂ ਇਤਿਹਾਸ ਜਿੰਨਾ ਪੜ੍ਹਿਆ ਹੋਊਗਾ ਸਾਨੂੰ ਆਪਣੇ ਬਾਰੇ ਉਨੀ ਜ਼ਿਆਦਾ ਡੂੰਘੀ ਸਮਝ ਹੋਊਗੀ, ਪਰ ਅਕਸਰ ਇਹ ਵੀ ਸ਼ਿਕਾਇਤ ਕੀਤੀ ਜਾਂਦੀ ਹੈ ਕਿ ਅਸੀਂ ਆਪਣਾ ਇਤਿਹਾਸ ਭੁੱਲਦੇ ਜਾ ਰਹੇ ਹਾਂ। ਇਤਿਹਾਸ ਪੜ੍ਹਨਾ, ਇਤਿਹਾਸ ਸਮਝਣਾ ਅਤੇ ਇਤਿਹਾਸ ਦੀ ਜਾਣਕਾਰੀ ਕਿੱਥੋਂ ਲੈਣਾ, ਇਹ ਸਾਰੀਆਂ ਵੱਖੋ ਵੱਖਰੀਆਂ ਗੱਲਾਂ ਨੇ। ਅੱਜ ਜਿਹੜੀ ਗੱਲਬਾਤ ਤੁਹਾਡੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਕਰਨਾ ਚਾਹੁੰਦੀ ਹਾਂ, ਮੈਂ ਆਪਣੇ ਨਾਲ ਸ਼ਾਮਿਲ ਕਰਾਂਗੀ ਇੱਕ ਮਹਿਮਾਨ ਜਿਨ੍ਹਾਂ ਨੇ ਇਸ ਇਤਿਹਾਸ ਦੇ ਖੇਤਰ ਦੇ ਵਿੱਚ, ਸਾਹਿਤ ਦੇ ਖੇਤਰ ਦੇ ਵਿੱਚ ਬਹੁਤ ਸਾਰਾ ਰਿਸਰਚ ਵਰਕ ਕੀਤਾ ਹੈ। ਮੇਰੀ ਮੁਰਾਦ ਹੈ ਡਾਕਟਰ ਚਮਨ ਲਾਲ ਹੁਣਾਂ ਤੋਂ। ਡਾਕਟਰ ਚਮਨ ਲਾਲ ਹੁਣੀ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੇ ਵਿੱਚ ਇੱਕ ਪ੍ਰੋਫੈਸਰ ਦੇ ਤੌਰ 'ਤੇ ਕੰਮ ਕਰਦੇ ਰਹੇ ਨੇ। ਇਹਨਾਂ ਦਾ ਬਹੁਤ ਸਾਰਾ ਰਿਸਰਚ ਵਰਕ ਹੈ। ਵੱਖ-ਵੱਖ ਦੇਸ਼ਾਂ ਦੀਆਂ ਯੂਨੀਵਰਸਿਟੀਜ਼ ਦੇ ਵਿੱਚ ਜਾਣ ਦਾ ਇਹਨਾਂ ਨੂੰ ਮੌਕਾ ਮਿਲਿਆ ਹੈ। ਖਾਸ ਕਰਕੇ ਜਾਣੇ ਜਾਂਦੇ ਨੇ ਸ਼ਹੀਦ ਭਗਤ ਸਿੰਘ ਬਾਰੇ ਕੀਤੇ ਗਏ ਕੰਮ ਬਾਰੇ, ਪਰ ਇਹ ਦੱਸਣਾ ਚਾਹੁੰਦੀ ਹਾਂ ਕਿ ਉਹਨਾਂ ਨੇ ਹੋਰ ਬਹੁਤ ਸਾਰੇ ਵਿਸ਼ਿਆਂ 'ਤੇ 55 ਤੋਂ ਵੱਧ ਕਿਤਾਬਾਂ ਹੁਣ ਤੱਕ ਲਿਖ ਚੁੱਕੇ ਨੇ ਅਤੇ ਨਾਲ ਇਹਨਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਕਿਤਾਬਾਂ ਨੇ ਉਹ ਪੰਜਾਬੀ, ਹਿੰਦੀ, ਅੰਗਰੇਜ਼ੀ ਭਾਸ਼ਾਵਾਂ ਦੇ ਵਿੱਚ ਛਪੀਆਂ ਨੇ ਅਤੇ ਕਈ ਭਾਸ਼ਾਵਾਂ ਦੇ ਵਿੱਚ ਟਰਾਂਸਲੇਟ ਵੀ ਹੋਈਆਂ ਨੇ। ਭਾਰਤ ਦੀਆਂ ਬਹੁਤ ਸਾਰੀਆਂ ਭਾਸ਼ਾਵਾਂ ਦੇ ਵਿੱਚ, ਇਸ ਤੋਂ ਇਲਾਵਾ ਫਰੈਂਚ ਦੇ ਵਿੱਚ ਵੀ ਟਰਾਂਸਲੇਟ ਹੋਈਆਂ ਨੇ। ਅੱਜ ਆਪਣੇ ਇਸ ਸਟੂਡੀਓ ਦੇ ਵਿੱਚ ਸਵਾਗਤ ਕਰ ਰਹੀ ਹਾਂ ਡਾਕਟਰ ਚਮਨ ਲਾਲ ਜੀ ਦਾ। ਡਾਕਟਰ ਚਮਨ ਲਾਲ ਜੀ, ਜੀ ਆਇਆਂ ਨੂੰ। ਜੀ ਸ਼ੁਕਰੀਆ। ਤੁਹਾਡੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਵੀ ਮੇਰੇ ਵੱਲੋਂ ਆਦਾਬ, ਸਤਿ ਸ਼੍ਰੀ ਅਕਾਲ, ਨਮਸਕਾਰ। ਮੈਂ ਇੱਥੋਂ ਹੀ ਸ਼ੁਰੂਆਤ ਕਰਨਾ ਚਾਹੁੰਦੀ ਹਾਂ। ਅੱਜ ਕੱਲ੍ਹ ਬਹੁਤ ਇਸ ਗੱਲ ਦੀ ਜਿਹੜੀ ਚਰਚਾ ਛਿੜਦੀ ਹੈ ਕਿ ਇਤਿਹਾਸ ਪੜ੍ਹਨਾ ਬਹੁਤ ਜ਼ਰੂਰੀ ਹੈ, ਪਰ ਸਾਡੇ ਵਰਗਿਆਂ ਨੂੰ ਇਹੀ ਨਹੀਂ ਪਤਾ ਲੱਗਦਾ ਕਿ ਇਤਿਹਾਸ ਦਾ ਸਹੀ ਸਾਡੇ ਲਈ ਸੋਰਸ ਕੀ ਹੈ, ਕਿੱਥੋਂ ਇਤਿਹਾਸ ਪੜ੍ਹਿਆ ਜਾਵੇ। ਜਿਹੜੇ ਰਿਸਰਚਰਸ ਨੇ ਉਹ ਇਤਿਹਾਸ ਦੇ ਕਿਹੜੇ ਸੋਮੇ ਲੈ ਕੇ ਆਉਂਦੇ ਆ। ਮਨ 'ਚ ਕਈ ਵਾਰ ਸਵਾਲ ਇਹ ਵੀ ਉੱਠਦੇ ਆ ਕਿ ਕੀ ਇਤਿਹਾਸ ਜਿਹੜਾ ਅਸੀਂ ਪੜ੍ਹ ਰਹੇ ਹਾਂ ਇਹ ਸਹੀ ਵੀ ਹੈ ਜਾਂ ਨਹੀਂ ਸਹੀ ਹੈ। ਸਵਾਲ ਇਹਦੇ ਉੱਤੇ ਵੀ ਉੱਠਦੇ ਰਹਿੰਦੇ ਆ। ਥੋੜ੍ਹਾ ਜਿਹਾ ਜੇ ਤੁਸੀਂ ਇਹ ਸਮਝਾ ਸਕੋ ਬਰੀਫ ਦੇ ਵਿੱਚ ਕਿ ਜੇ ਇਤਿਹਾਸ ਪੜ੍ਹਨਾ ਹੋਵੇ, ਸਹੀ ਇਤਿਹਾਸ ਪੜ੍ਹਨਾ ਹੋਵੇ, ਕਿਸ ਤਰੀਕੇ ਨਾਲ ਪੜ੍ਹਿਆ ਜਾਵੇ, ਕੀ ਉਹਦੇ ਸੋਮੇ ਹੋਣ। ਬਹੁਤ ਹੀ ਅੱਛਾ ਅਤੇ ਜ਼ਰੂਰੀ ਸਵਾਲ ਹੈ ਜੀ। ਇਤਿਹਾਸ ਸਿਰਫ ਰਚਿਆ ਹੀ ਨਹੀਂ ਜਾਂਦਾ। ਇਤਿਹਾਸ ਜੋ ਰਚਿਆ ਗਿਆ ਹੁੰਦਾ, ਉਸ ਤੋਂ ਬਾਅਦ ਉਹ ਸਮਕਾਲੀ ਜ਼ਿੰਦਗੀ 'ਤੇ, ਕੰਟੈਂਪਰੇਰੀ ਲਾਈਫ 'ਤੇ ਇੰਨਾ ਅਸਰਅੰਦਾਜ਼ ਹੁੰਦਾ ਕਿ ਉਹ ਆਪਣੇ ਸਮਕਾਲੀ ਇਤਿਹਾਸ ਨੂੰ ਇੱਕ ਇੰਨੀ ਬੁਰੀ ਤਰ੍ਹਾਂ ਜਾਂ ਚੰਗੀ ਤਰ੍ਹਾਂ ਅਫੈਕਟ ਕਰਦਾ ਕਿ ਉਸ ਸਮਾਜ ਨੂੰ ਉਹ ਬਰਬਾਦੀ ਵੱਲ ਵੀ ਲਿਜਾ ਸਕਦਾ। ਅੱਛਾ। ਅਤੇ ਉਸ ਸਮਾਜ ਨੂੰ ਬਹੁਤ ਖੁਸ਼ਹਾਲੀ ਵੱਲ ਵੀ ਲਿਜਾ ਸਕਦਾ। ਇਤਿਹਾਸ ਮਤਲਬ ਇਤਿਹਾਸ ਇੱਕ ਸਿਰਜਣਾ, ਇੱਕ ਇਤਿਹਾਸ ਸਿਰਜੇ ਹੋਏ ਇਤਿਹਾਸ ਦੇ ਅਸਰ ਨਾਲ ਆਪਦੇ ਸਮਾਜਾਂ ਨੂੰ ਜਾਂ ਆਪਦੇ ਮੁਲਕਾਂ ਨੂੰ ਜਾਂ ਆਪਦੀਆਂ ਸੁਸਾਇਟੀਜ਼ ਨੂੰ ਤਬਾਹ ਕਰਨਾ ਜਾਂ ਬਹੁਤ ਅੱਗੇ ਲੈ ਕੇ ਜਾਣਾ। ਇਹ ਇਤਿਹਾਸ ਦੋਵੇਂ ਕੰਮ ਕਰਦਾ ਹੈ, ਦੋਵੱਲਾ ਕੰਮ ਹੈ। ਦੇਰ ਆਰ ਪੀਪਲ ਹੂ ਕ੍ਰੀਏਟ ਹਿਸਟਰੀ ਐਂਡ ਦੇਰ ਆਰ ਪੀਪਲ ਹੂ ਯੂਜ਼ ਹਿਸਟਰੀ ਫॉर द गुड और फॉर द बैड और फॉर द वर्स। ਇਹ ਬੜਾ ਇਤਿਹਾਸ ਇਸ ਸੈਂਸ ਦੇ ਵਿੱਚ
ਹਿਊਮੈਨਿਟੀਜ਼ ਦੇ ਵਿੱਚੋਂ ਸਭ ਤੋਂ ਵੱਧ ਪੋਟੈਂਸ਼ੀਅਲ ਪਾਵਰਫੁਲ ਹਥਿਆਰ ਹੈ। ਇਹਦੀ ਜਿਹੜੀ ਪੋਟੈਂਸ਼ੀਅਲ ਹੈ, ਇਹਦੀ ਜਿਹੜੀ ਪਾਵਰ ਹੈ, ਇਟ ਕੁਡ ਬੀ ਡਿਸਟਰਕਟਿਵ, ਇਟ ਕੁਡ ਬੀ ਕੰਸਟਰਕਟਿਵ, ਬੋਥ ਵੇਜ਼। ਜਸਟ ਲਾਈਕ ਸਾਇੰਸ, ਸਾਇੰਸ ਬਾਰੇ ਅਸੀਂ ਕਹਿੰਦੇ ਹਾਂ ਕਿ ਸਾਇੰਸ ਮਨੁੱਖਤਾ ਦੇ ਵਿਕਾਸ ਵਾਸਤੇ ਪੈਦਾ ਹੋਈ ਹੈ, ਬਟ ਦੈਨ same science has created this nuclear energy also and atom bombs also, so which can destroy the whole world. So ਇਸੇ ਤਰੀਕੇ ਨਾਲ ਇਤਿਹਾਸ ਜੇ ਠੀਕ ਤਰ੍ਹਾਂ ਪੜ੍ਹ ਲਿਆ ਜਾਵੇ ਜੋ ਪਿਛਲਾ, ਕਿਉਂਕਿ ਕੋਈ ਵੀ ਸੁਸਾਇਟੀ ਹੈ ਉਹ ਇੱਕ ਖਾਸ ਟਾਈਮ ਪੀਰੀਅਡ ਦੇ ਵਿੱਚ ਹੈ, ਉਦੋਂ ਅੱਗੇ ਵੀ ਕੁਛ ਹੈ, ਉਦੋਂ ਪਿੱਛੇ ਵੀ ਕੁਛ ਹੈ, ਯੂ ਆਰ ਇਨ ਬਿਟਵੀਨ। ਵਟ ਐਵਰ ਯੂ ਹੈਡ ਇਨ ਦ ਪਾਸਟ, ਉਹ ਤੁਹਾਡਾ ਇਤਿਹਾਸ ਹੈ ਜੀ। ਵਟ ਐਵਰ ਯੂ ਆਰ ਡੂਇੰਗ ਇਨ ਪ੍ਰੈਜ਼ੈਂਟ, ਯੂ ਆਰ ਕ੍ਰੀਏਟਿੰਗ ਦ ਫਿਊਚਰ ਕਾਈਂਡ ਆਫ ਥਿੰਗ, ਹਿਸਟਰੀ। ਸੋ ਇਨ ਦੈਟ ਸੈਂਸ EH ਕਾਰ, ਮੈਂ ਇਤਿਹਾਸ ਦਾ ਜਿਹਨੂੰ ਕਹਿਣਾ ਚਾਹੀਦਾ ਕਿ ਪ੍ਰੋਫੈਸ਼ਨਲ ਵਿਦਿਆਰਥੀ ਨਹੀਂ ਹਾਂ, ਆਈ ਐਮ ਨਾਟ ਏ ਪ੍ਰੋਫੈਸ਼ਨਲ ਸਟੂਡੈਂਟ ਆਫ ਹਿਸਟਰੀ, ਬਟ ਦੈਨ ਮੈਂ ਕਹੇ ਜਿਹੀ ਯੂਨੀਵਰਸਿਟੀ 'ਚ ਪੜ੍ਹਨ ਦਾ ਮੈਨੂੰ ਮੌਕਾ ਮਿਲ ਗਿਆ ਜਿੱਥੇ ਮੈਂ ਸਿਰਫ ਟੀਚਰ ਨਹੀਂ, ਤੁਸੀਂ ਤਾਂ ਮੇਰੀ ਜਾਣ ਪਛਾਣ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੇ ਟੀਚਰ ਦੇ ਤੌਰ 'ਤੇ ਕਰਵਾਈ ਆ ਜੀ। ਅਸਲ ਦੇ ਵਿੱਚ ਮੈਂ ਉੱਥੋਂ ਦਾ ਅਲਮਨਸ ਵੀ ਹਾਂ, ਮੈਂ ਪੜ੍ਹਿਆ ਵੀ ਉੱਥੇ ਹਾਂ। ਅੱਛਾ। ਔਰ ਉੱਥੇ ਕੁਛ ਉੱਥੇ ਪੜ੍ਹਨ ਤੋਂ ਪਹਿਲਾਂ ਵੀ ਜਿਸ ਸਮਾਜਿਕ ਪ੍ਰਕਿਰਿਆ 'ਚ ਮੈਂ ਜੁੜਿਆ ਹੋਇਆ ਸੀਗਾ, ਉਸ ਸਮਾਜਿਕ ਪ੍ਰਕਿਰਿਆ ਦੇ ਵਿੱਚ ਇਤਿਹਾਸ ਇਨਬਿਲਟ ਹਿੱਸਾ ਸੀ ਕਿ ਉਹਨੂੰ ਜਾਣਨਾ, ਸਮਝਣਾ। ਔਰ ਜਦੋਂ ਮੈਂ JNU ਦੇ ਵਿੱਚ ਰਿਹਾ ਐਜ਼ ਸਟੂਡੈਂਟ ਆਫ ਲਿਟਰੇਚਰ, ਇੱਕ ਸਾਡੀ ਯੂਨੀਵਰਸਿਟੀ ਇਸ ਤਰ੍ਹਾਂ ਦੀ ਹੈ ਜਿਹੜੀ ਮਲਟੀਲਿੰਗੁਅਲ, ਮਲਟੀ ਡਿਸਪਲਿਨਰੀ, ਮਤਲਬ ਯੂ ਕੈਨ study literature while you also study side by side sociology or history or even some paper of science also. So that kind of, that's why JNU is more advanced university than other universities. So internationally ਵੀ ਇਸੇ ਕਰਕੇ ਉਹ ਦੂਸਰੇ ਨਾਲ compete ਕਰਦੀ ਹੈ and it gets credit also for that. So although this university is now under attack from those people who are using history to destroy the nation. ਹਾਂ, ਇਸੇ ਕਰਕੇ ਅੱਜ ਮੇਰਾ ਤੁਹਾਡੇ ਨਾਲ ਗੱਲ ਕਰਨ ਦਾ ਪਰਪਸ ਇਹੀ ਸੀ। ਚਾਹੇ ਤੁਸੀਂ ਇਹ ਕਹਿ ਰਹੇ ਸੀ ਕਿ ਤੁਸੀਂ ਪ੍ਰੋਫੈਸ਼ਨਲ ਇਤਿਹਾਸ ਦੇ ਜਿਹੜੇ ਉਹ ਪ੍ਰੋਫੈਸ਼ਨਲੀ ਉਹਦੇ ਸਟੂਡੈਂਟ ਨਹੀਂ ਰਹੇ ਜਾਂ ਰਿਸਰਚ ਦੇ ਨਾਲ ਨਹੀਂ ਜੁੜੇ ਹੋਏ, ਪਰ ਫਿਰ ਵੀ ਤੁਸੀਂ ਬਹੁਤ ਜ਼ਿਆਦਾ ਕੰਮ ਆ ਜਿਹੜਾ ਇਤਿਹਾਸ ਦੇ ਉੱਤੇ ਵੀ ਕੀਤਾ, ਚਾਹੇ ਉਹ ਸ਼ਹੀਦ ਭਗਤ ਸਿੰਘ ਦੀ ਆਪਾਂ ਗੱਲ ਕਰ ਲਈਏ ਜਾਂ ਈਵਨ ਦਲਿਤ ਲਿਟਰੇਚਰ ਦੀ ਗੱਲ ਕਰ ਲਈਏ। ਤੁਹਾਨੂੰ ਪੁੱਛਣ ਦਾ ਮੇਰਾ ਇੱਕ ਮਕਸਦ ਇਹ ਵੀ ਸੀ, ਇਹ ਕਿਹਾ ਜਾਂਦਾ ਅਕਸਰ ਕਿ ਜਿਹੜਾ ਇਤਿਹਾਸ ਹੈ ਸਮੇਂ ਦੀਆਂ ਸਰਕਾਰਾਂ ਆਪਣੇ ਹਿਸਾਬ ਦੇ ਨਾਲ ਇਹ ਇਤਿਹਾਸਕਾਰਾਂ ਦੇ ਕੋਲੋਂ ਲਿਖਵਾਉਂਦੀਆਂ ਨੇ। ਹੁਣ ਤੁਸੀਂ ਇੰਨੇ ਸਾਲ ਹੋ ਗਏ ਤੁਹਾਨੂੰ ਕੰਮ ਕਰਦਿਆਂ ਨੂੰ, ਇਹਦੇ ਬਾਰੇ ਤੁਹਾਡੀ ਕੀ ਟਿੱਪਣੀ ਹੈ? ਮੈਂ ਉਹ ਜਿੱਥੇ ਗੱਲ ਪਿਛਲੀ ਛੱਡੀ ਸੀ ਉੱਥੇ ਕਰੂੰਗਾ ਕਿ JNU ਦੇ ਵਿੱਚ ਦਾਖਲ ਹੋਣ ਤੋਂ ਬਾਅਦ ਜੀ ਮੈਂ ਤਾਂ ਆਪਣੇ ਪ੍ਰੋਫੈਸ਼ਨ ਦੀਆਂ ਜੋ ਲਿਟਰੇਚਰ ਦੀਆਂ ਕਿਤਾਬਾਂ ਲੈਣੀਆਂ ਹੁੰਦੀਆਂ ਸੀ ਲੈਂਦਾ ਹੀ ਸੀਗਾ, ਉਹ ਚਾਹੇ ਥਿਊਰੀ ਦੀਆਂ ਹੋਣ ਚਾਹੇ ਕ੍ਰੀਏਟਿਵ ਲਿਟਰੇਚਰ ਹੋਵੇ, ਬਟ ਐਟ ਦ ਸੇਮ ਟਾਈਮ ਦੇਰ ਵਾਜ਼ ਸਮ ਬੁੱਕਸ ਵੈਦਰ ਦੇ ਬਿਲੋਂਗ ਸੋਸ਼ਲ ਸਾਇੰਸ ਦੀਆਂ ਹੋਣ ਜਾਂ ਸਮਟਾਈਮ ਕੋਈ ਸਾਇੰਸ ਨਾਲ ਵੀ ਰਿਲੇਟਡ ਹੋਵੇ। ਵਨ ਆਫ ਦ ਵੈਰੀ ਸਿਗਨੀਫਿਕੈਂਟ ਬੁੱਕ ਜਿਹੜੀ ਅੱਜ ਵੀ ਉਨੀ ਸਿਗਨੀਫਿਕੈਂਟ ਹੈ ਜਿਹਦੀ ਇਸ ਤੋਂ 50 ਸਾਲ ਪਹਿਲਾਂ ਸੀ, ਦੈਟ ਇਜ਼ EH ਕਾਰਸ ਵਟ ਇਜ਼ ਹਿਸਟਰੀ। ਵਟ ਇਜ਼ ਹਿਸਟਰੀ ਇਜ਼ ਦ ਕਲਾਸਿਕ ਸਮਾਲ ਬੁੱਕ of maybe 100 pages, 100 plus pages. ਪੈਨਗੁਇਨ 'ਚ ਉਸ ਵੇਲੇ ਵੀ ਛਪਦੀ ਸੀ, ਪੈਨਗੁਇਨ 'ਚ ਅੱਜ ਵੀ ਛਪਦੀ ਹੁੰਦੀ ਹੈ। ਅਤੇ ਉਹ JNU ਦੇ ਵਿੱਚ ਆ ਕੇ ਵਟ ਇਜ਼ ਹਿਸਟਰੀ, ਇਟਸ ਅ ਕਾਈਂਡ ਆਫ ਐਲੀਮੈਂਟਰੀ ਬੁੱਕ ਫਾਰ ਐਨੀ ਸਟੂਡੈਂਟ ਆਫ ਹਿਸਟਰੀ ਔਰ ਨੋਨ ਸਟੂਡੈਂਟ ਆਫ ਹਿਸਟਰੀ ਬਟ ਹੂ ਵਾਂਟਸ ਟੂ ਅੰਡਰਸਟੈਂਡ ਹਿਸਟਰੀ। ਸੋ EH ਕਾਰ ਦੀ ਜਿਹੜੀ ਵਟਸ ਹਿਸਟਰੀ ਦੀ ਜਿਹੜੀ ਐਕਸਪਲੇਨੇਸ਼ਨ ਹੈ, that is although contested by many other historians or other social scientists, but then I believe in that, I commit to that कि history है ਜਿਹੜੀ it's a objective phenomenon, मतलब it's not a subjective phenomenon। मतलब subjective ਤੇ objectivity 'ਚ ਫਰਕ ਇਹ ਹੈ ਕਿ subjectivity ਦੇ ਵਿੱਚ we as a person believe in something, and ਜਦ ਮੈਂ ਬਿਲੀਵ ਕਰਦਾ ਤੇ ਆਈ ਐਮ ਨਾਟ ਰੈਡੀ ਟੂ ਸ਼ੈਡ ਮਾਈ ਓਨ ਇੰਡੀਵਿਜੂਅਲ ਜੋ ਵੀ ਮੇਰੇ ਆਈਡੀਆਜ਼ ਬਣੇ ਹੋਏ ਨੇ ਐਂਡ ਗੋ ਬਿਯੋਂਡ ਦੈਟ, ਟੂ ਲੁੱਕ ਐਟ ਬਿਯੋਂਡ ਦੈਟ। ਸੋ ਤੁਹਾਡੀ ਆਪਣੀ ਜਿਹੜੀ ਥਿੰਕਿੰਗ ਹੈ ਜਾਂ ਆਪਣੀ ਸੋਚ ਆ ਉਹਦਾ ਇੰਪੈਕਟ ਉਹਦੇ ਤੇ ਨਹੀਂ ਪਊਗਾ। ਬਟ ਹਿਸਟਰੀ ਸਬਸਕ੍ਰਾਈਬਸ ਟੂ ਆਬਜੈਕਟਿਵਿਟੀ ਪ੍ਰਾਈਮਰਲੀ। ਕਿਵੇਂ?
objectivity, मतलब where you are not involved as a person. History is beyond you. Well, history has been created earlier. You are in the time period where you are only studying history. And you may be creating history also as an activist, as a political scientist, as a writer. But then you have to look back to your past, of your own society's past, या किसी भी वर्ल्ड की सोसाइटी ते पढ़ रहे. So ਉਸ ਵੇਲੇ objectivity is the best kind of thing. ਜੇ ਤੁਸੀਂ past ਨੂੰ ਦੇਖਣਾ ਹੈ ਤੇ if you are able to look at the past objectively, completely detached from your own beliefs, detached from your own, whatever ਤੁਹਾਨੂੰ ਚੰਗਾ ਜੋ ਲੱਗਦਾ ਉਸ ਤੋਂ ਹੋ ਸਕਦਾ unpleasant ਹੋਵੇ. Whatever is objective, that may be unpleasant. But then you try to understand it in an objective fashion. ਆਪਣੇ ਵਿਸ਼ਵਾਸਾਂ ਦੇ ਅਨੁਸਾਰ ਤੁਸੀਂ ਨਹੀਂ ਕਰਦੇ. ਸੋ ਹਿਸਟਰੀ ਵਾਸਤੇ ਇਹ ਸਭ ਤੋਂ ਪਹਿਲੀ ਸ਼ਰਤ ਹੈ ਕਿ ਯੂ ਹੈਵ ਟੂ ਸ਼ੈਡ ਯੂਅਰ ਓਨ ਬਿਲੀਫਸ ਜਿਹੜੇ ਤੁਹਾਨੂੰ ਮਿਲੇ ਨੇ, ਘਰ 'ਚੋਂ ਮਿਲੇ ਨੇ, ਸਕੂਲ 'ਚੋਂ ਮਿਲੇ ਨੇ, ਸੋਸਾਇਟੀ 'ਚੋਂ ਮਿਲੇ ਨੇ. ਯੂ ਮੇ ਕਮ ਓਵਰ ਟੂ ਸੇਮ ਬਿਲੀਫਸ, ਬਟ ਦੈਟ ਯੂ ਹੈਵ ਟੂ ਗੋ ਥਰੂ when you look at the past. Then if you look at past in such objective fashion ਕਿ ਹੋ ਸਕਦਾ ਜਿਹੜੇ ਤੁਹਾਡੇ ਆਪਣੇ belief ਹੈ ਉਹ ਠੀਕ ਹੋਣ, but you have to test those beliefs. And those beliefs can be tested only by objective kind of thing. ਮਤਲਬ ਜੇ ਤੁਸੀਂ ਆਪ ਹੀ ਆਪਦੇ ਆਪ ਨੂੰ ਟੈਸਟ ਕਰੋਗੇ ਤਾਂ ਯੂ ਵਿਲ ਆਲਵੇਜ਼ ਲੁੱਕ ਐਟ ਯੂ ਸਬਜੈਕਟਿਵਲੀ, ਆਪਦੀਆਂ ਕਮਜ਼ੋਰੀਆਂ ਨੂੰ ਦੇਖੋਗੇ, ਆਪਣੇ ਡਰਾਬੈਕਸ ਨੂੰ ਨਹੀਂ ਦੇਖੋਗੇ. ਯੂ ਵਿਲ ਲੁੱਕ ਆਲ ਦ ਪੋਜ਼ਿਟਿਵ ਸਾਈਡਸ ਆਫ ਥਿੰਗ ਔਰ ਆਲ ਦ. ਨਾਓ ਜਦੋਂ ਤੁਸੀਂ ਉਹ ਦੇਖੋਗੇ ਕਿ ਜੇ ਅਸੀਂ ਪਾਸਟ ਨੂੰ ਦੇਖ ਰਹੇ ਹਾਂ, ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਇਨ ਏ ਮੋਸਟ ਆਬਜੈਕਟਿਵ ਫੈਸ਼ਨ, ਦੈਨ ਇਟ ਵਿਲ ਗਿਵ ਯੂ ਏ ਵੈਰੀ ਸਟਰੋਂਗ, ਇਹਨੂੰ ਕਹਿਣਾ ਚਾਹੀਦਾ ਸਟਰੈਂਥ ਦਿੰਦਾ. ਇਟ ਮੇਕਸ ਯੂ ਮੋਰ ਕੰਪੀਟੈਂਟ. ਜਿੱਦਾਂ ਆਪਾਂ ਕਹਿੰਦੇ ਹਾਂ ਨਾ ਕਿ ਜੇ ਮਲਟੀਲਿੰਗੁਅਲ ਸੋਸਾਇਟੀ ਦੇ ਵਿੱਚ ਸਾਡੇ ਬੱਚੇ ਗਰੋ ਕਰਨ, ਸਮਾਲ ਚਿਲਡਰਨ, ਦੇ ਸਪੌਂਟੇਨੀਅਸਲੀ ਵਿਲ ਲਰਨ 3-4 ਲੈਂਗੁਏਜਿਸ ਜਸਟ ਬਾਈ ਦੇਅਰ ਲਿਵਿੰਗ, ਬਿਲਕੁਲ ਵਿਦਾਊਟ ਐਨੀ ਐਫਰਟ. ਇਸੇ ਤਰੀਕੇ ਨਾਲ ਹੀ ਐਨੀ ਪਰਸਨ ਇਨ ਐਨੀ ਸੋਸਾਇਟੀ ਜੇ ਉਹ ਆਪਣੇ ਪਾਸਟ ਨੂੰ ਜਾਂ ਆਪਣੇ ਸੋਸਾਇਟੀ ਦੇ ਪਾਸਟ ਨੂੰ ਜਾਂ ਵਰਲਡ ਦੇ ਸਾਰੇ ਉਸ ਨੂੰ, ਇਫ ਹੀ ਔਰ ਸ਼ੀ ਵਿਲ ਲੁੱਕ ਐਟ ਇਟ ਇਨ ਏ ਵੈਰੀ ਡਿਟੈਚਡ ਮੈਨਰ, ਆਪਣੇ ਤੋਂ ਡਿਟੈਚ ਹੋ ਗਏ, ਤਾਂ ਜਦੋਂ ਉਹ ਉਸ ਗੱਲ ਨੂੰ ਐਪਰੋਪ੍ਰੀਏਟ ਕਰੂਗਾ ਜਾਂ ਜਿੰਨਾ ਕੁ ਉਹਨੂੰ ਸਮਝੂਗਾ, that will make him a more stronger and competent person. ਵਾਹ, ਹੁਣੇ ਤੁਸੀਂ ਗੱਲ ਕਰਕੇ ਹਟੇ ਆ ਕਿ ਇਸ ਵੇਲੇ ਵੀ ਹਿਸਟਰੀ ਕ੍ਰੀਏਟ ਕੀਤੀ ਜਾ ਰਹੀ ਹੈ, ਪਰ ਤੁਸੀਂ ਉਸ ਚੀਜ਼ ਨੂੰ ਵਿਟਨੈਸ ਵੀ ਕਰਦੇ ਹੋ. ਤੁਸੀਂ ਜਿਹੜਾ ਪਿਛਲਾ ਇਤਿਹਾਸ ਹੈ ਉਹਨੂੰ ਤੁਸੀਂ ਪੜ੍ਹਦੇ ਵੀ ਰਹੇ ਹੋ, ਤੁਸੀਂ ਉਹਨੂੰ ਡਾਕੂਮੈਂਟ ਵੀ ਕਰਦੇ ਰਹੇ ਹੋ. ਅੱਜ ਕੱਲ੍ਹ ਜੋ ਹਿੰਦੁਸਤਾਨ ਦੇ ਵਿੱਚ ਜਿਹੜੀ ਗੱਲਬਾਤ ਚੱਲ ਰਹੀ ਆ, ਉਹ ਇਹ ਬਹੁਤ ਸੁਣਨ ਨੂੰ ਆਉਂਦਾ ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹਿਸਟੋਰੀਕਲੀ ਸਥਾਪਿਤ ਹੋਈਆਂ ਸੀ ਉਹਨਾਂ ਨੂੰ ਰੱਦ ਕਰਕੇ ਕੁਝ ਨਵੇਂ ਤਰੀਕੇ ਦੇ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ. ਹਿਸਟਰੀ ਦੇ ਨਾਲ ਛੇੜਖਾਨੀ ਕੀਤੀ ਜਾ ਰਹੀ ਹੈ, ਤੋੜ ਮਰੋੜ ਕੀਤੇ ਜਾ ਰਹੇ, ਜਿਹੜੀ ਕਿ ਮੌਜੂਦਾ ਸਮੇਂ ਦੇ ਵਿੱਚ ਇਸ ਵੇਲੇ ਇਹ ਵਰਤਾਰਾ ਕਹਿੰਦੇ ਚੱਲ ਰਿਹਾ. ਤੁਹਾਡਾ ਇਹਦੇ ਬਾਰੇ ਤੁਹਾਡੀ ਆਬਜ਼ਰਵੇਸ਼ਨ ਹੋਏਗੀ ਜਾਂ ਕੁਝ ਤੁਸੀਂ ਐਕਸਪੀਰੀਅੰਸ ਕੀਤਾ ਹੋਊਗਾ ਜੇ ਉਹ ਸ਼ੇਅਰ ਕਰ ਸਕੋ. ਬਿਲਕੁਲ, ਦਿਸ ਇਜ਼ ਏ ਵੈਰੀ ਕਾਮਨ ਕਾਈਂਡ ਆਫ ਥਿੰਗ. ਮਤਲਬ ਇਹ ਚੀਜ਼ ਇਹ ਹੁਣ ਕਾਮਨ ਆ ਜਾਂ ਇਹ ਹੁੰਦਾ ਹੀ ਆਇਆ? ਇਹ ਹਿਸਟੋਰੀਕਲੀ ਤਾਂ ਇਹ ਕਾਮਨ ਹੈ. ਅਸੀਂ ਟਰਮ ਯੂਜ਼ ਕਰਦੇ ਹਾਂ ਹੈਜਮਨੀ. ਹੈਜਮਨੀ ਅਸੀਂ ਟਰਮ ਯੂਜ਼ ਕਰਦੇ ਹਾਂ ਕਿ ਜਿਹੜੀ ਵੀ ਰੂਲਿੰਗ ਕਲਾਸ ਹੁੰਦੀ ਆ ਜੀ, living inside country, living inside language, living inside race, anything. Any ruling class means whichever class is in political power at one point of time in any country. ਉਹ ਸਿਰਫ political powerful ਨਹੀਂ ਹੁੰਦੀ, politically ਤਾਂ powerful ਹੁੰਦੀ ਹੋਈ ਹੈ, ਉਹਦੇ ਕੋਲ political power ਹੁੰਦੀ ਹੈ, state ਹੁੰਦੀ ਹੈ, machinery ਹੁੰਦੀ ਹੈ, ਫੌਜ ਹੁੰਦੀ ਹੈ, all organs of state are with them. But then they cannot just sustain with that. Even ਜੇ ਫੌਜ ਵੀ ਹੈ ਤੁਹਾਡੇ ਕੋਲੇ ਤੇ ਇਕੱਲੀ ਫੌਜ ਦੇ ਤਾਕਤ ਨਾਲ ਤੁਸੀਂ ਬਹੁਤ ਲੰਬਾ ਸਮਾਂ ਲੋਕਾਂ ਨੂੰ ਜਾਂ ਆਪਣੇ ਏਰੀਆ ਨੂੰ ਇਸ ਤਰ੍ਹਾਂ ਦਬਾ ਕੇ ਨਹੀਂ ਰੱਖ ਸਕਦੇ. ਸੋ ਹੋਰ ਟੂਲ ਚਾਹੀਦੇ ਹੁੰਦੇ ਆ. ਯੈਸ, ਫਾਰ ਦੈਮ ਹੈਜਮਨੀ ਹੈ ਜੀ, ਆਈਡੀਓਲੋਜੀਕਲ ਹੈਜਮਨੀ, that is most
important for a prolonged rule, which means ਕਿ ਜਦੋਂ ਜਿਹੜੀ ਵੀ ਗਵਰਨਮੈਂਟ ਜਾਂ ਜਿਹੜੀ ਵੀ ਰੂਲਿੰਗ ਪਾਰਟੀ ਹੈ, ਰੂਲਿੰਗ ਕਲਾਸ ਇੱਕ ਇਸ ਵੇਲੇ ਹੈ ਤਾਂ it needs ideological hegemony over people's minds. They have to influence people's mind so that people feel comfortable with that ruling class ਕਿ ਉਹ ਜੋ ਕੁਛ ਵੀ ਤੁਹਾਨੂੰ ਸਿਖਾ ਰਹੇ ਨੇ ਜਾਂ ਕਰਾ ਰਹੇ ਨੇ ਤਾਂ ਉਹਦੇ 'ਚ ਤੁਸੀਂ ਡਿਸਟਰਬ ਮਹਿਸੂਸ ਨਾ ਕਰੋ। ਨਾ ਹੁਣ ਉੱਥੇ ਸਿੱਧਾ ਟਕਰਾਅ ਆ ਜਾਂਦਾ ਹੈ ਕਿ ਜਿਹੜਾ ਤੁਸੀਂ ਆਈਡੀਓਲੋਜੀਕਲ ਹੈਜਮਨੀ ਇਸਟੈਬਲਿਸ਼ ਕਰਨ ਦੀ ਕੋਸ਼ਿਸ਼ ਕਰਦੇ ਹੋ, ਇਫ ਦੈਟ ਆਈਡੀਓਲੋਜੀਕਲ ਹੈਜਮਨੀ ਇਜ਼ ਟੂ ਸਬਜੈਕਟਿਵ, ਅਤੇ ਜੇ ਤੁਸੀਂ ਉਸ ਹੈਜਮਨੀ ਨੂੰ ਇੰਨਾ ਜ਼ਿਆਦਾ ਲੋਕਾਂ ਦੇ ਮਾਈਂਡ 'ਤੇ ਦਬਾ ਕੇ ਕਰਨ ਦੀ ਕੋਸ਼ਿਸ਼ ਕਰਦੇ ਹੋ, ਬਟ ਇਫ ਇਟ ਕਮਜ਼ ਇਨ ਟੂ ਕਨਫਲਿਕਟ ਵਿਦ ਦ ਰਿਐਲਿਟੀ ਤਾਂ ਦੈਨ ਪੀਪਲ ਵਿਲ ਨਾਟ ਬੀ accepted for a very long period. ਹੋ ਸਕਦਾ they can accept it for few years unless they don't face some problems. But as a time ਕਿ ਜੇ ਉਹ ਉਹਨਾਂ ਦੀ ਲਾਈਫ ਦੇ ਇੰਟਰਸਟ ਨਾਲ ਕਨਫਲਿਕਟ 'ਚ ਆਉਂਦੀ ਹੈ ਤਾਂ they will keep on thinking differently ਕਿ there is some wrong, there is some ਗੜਬੜ। Now presently ਵੀ ਜਿਹੜੀ ਚੀਜ਼ ਹੈ ਨਾ, present ਨਾਲ ਵੀ ਜੇ ਆਪਾਂ ਜੋੜ ਕੇ ਦੇਖੀਏ ਤਾਂ ਇਹ ਹੁੰਦਾ ਕਿ any ruling class ਜੀ give such ideological hegemony ਕਿ ਉੱਥੇ ਤੁਹਾਨੂੰ ਹਿਸਟਰੀ ਨੂੰ ਈਐਚਕਾਰ ਦੇ ਗੱਲ 'ਤੇ ਜਦੋਂ ਆਪਾਂ ਆਈਏ ਤਾਂ ਈਐਚਕਾਰ ਦੀ ਬੇਸਿਕ ਥਿਊਰੀ ਦੇ ਮੁਤਾਬਕ ਇਹ ਹੈ ਕਿ ਹਿਸਟਰੀ ਇਜ਼ objective and it has to be studied objectively. However, you can interpret history. ਅੱਛਾ, ਮਤਲਬ interpret history ਹੁੰਦੀ ਹੈ and every period of life or society or civilization, they keep interpreting the history ਕਿਉਂਕਿ ਹਿਸਟਰੀ ਤਾਂ ਬਣ ਚੁੱਕੀ ਹੈ ਤੇ in the process of becoming it. But how you look at it and how you interpret it, some person will interpret differently, another person will interpret differently. ਉੱਥੇ ਇਹ ਜਿਹਨੂੰ ਕਹਿਣਾ ਚਾਹੀਦਾ ਕਿ ਚੰਗੇ ਹਿਸਟੋਰੀਅਨ ਦੀ ਤਾਕਤ ਇਹ ਹੈ ਕਿ as much objectively he or she is able to interpret that history which is past now, to that extent that historian becomes very important and very in a way opinion maker. To the extent ਉਹਦੀ ਜਿਹੜੀ interpretation ਹੈ more subjective ਹੈ, more narrow ਹੈ, more sectarian ਹੈ and a sort of reality ਨੂੰ ਨਹੀਂ ਠੀਕ ਤਰ੍ਹਾਂ, that section or that ideology can sustain some time on the base of their political power, but they cannot remain, very long. I give you a practical example because this is a very abstract kind of thing. Yeah. Now, Europe has its own history. Europe has its own, every country has its own history, every period. When Hitler came in Germany, 1933, he started, targeting Jews. Now, Jews, Christians, Christianity, but they are religious as well as social cultural kind of phenomena. Now, you created a sort of hatred. You hated Jews. Hitler hated Jews for whatever reasons. But once he got power, that becomes so destructive ਕਿ ਉਹਨੇ ਸਿਰਫ ਨਾ ਆਪਣੇ ਮੁਲਕ ਦੇ ਜਿਊਜ਼ ਨੂੰ ਖਤਮ ਕੀਤਾ ਗੈਸ ਚੈਂਬਰਾਂ ਦੇ ਵਿੱਚ ਜਲਾ ਕੇ in thousands, and you can't imagine that kind of thing because Europe has created great many films and great many books about that. So one can, later on, ਮਤਲਬ ਉਸ ਪੀਰੀਅਡ ਨੂੰ ਲੰਘਣ ਤੋਂ ਬਾਅਦ ਯੂਰਪ ਲਰਨਡ ਸੋ ਮਚ ਕਿ ਅੱਜ ਉਸ ਪੀਰੀਅਡ ਤੋਂ ਲਗਭਗ 100 ਸਾਲ ਹਿਟਲਰ ਦੇ ਹੋ ਜਾਣਗੇ ਹੋਰ 10 ਵਰ੍ਹਿਆਂ ਨੂੰ। The people of those countries and political parties of those countries, they want to keep that phenomenon away. ਤੇ ਜਦੋਂ ਯੂਰਪ ਦੇ ਵਿੱਚ ਇਸ ਕਿਸਮ ਦੀਆਂ ਫਨੋਮਨਨ ਜਾਂ ਥੋੜ੍ਹਾ ਜਿਹਾ ਸੀਡ ਰੂਪ ਦੇ ਉਰਦੇ ਆ, ਮਤਲਬ ਇਟਲੀ ਦੇ ਵਿੱਚ ਨਾਓ ਸਮ ਪ੍ਰੈਜ਼ੈਂਟ ਗਵਰਨਮੈਂਟ ਇਜ਼ ਹੈਵਿੰਗ ਏ ਕਾਈਂਡ ਆਫ
ਫਾਸਿਸਟ ਟੈਂਡੈਂਸੀਜ਼। ਡਾਕਟਰ ਚਮਨ ਲਾਲ ਜੀ, ਜੇ ਆਪਾਂ ਇੰਡੀਆ ਦੇ ਰੈਫਰੈਂਸ 'ਚ ਗੱਲ ਕਰੀਏ, ਇਸ ਵੇਲੇ ਤੁਹਾਡਾ 1947 ਦਾ ਜਨਮ ਆ, 75 ਸਾਲ ਹੋ ਗਏ, 75 ਸਾਲ ਹੀ ਇੰਡੀਆ ਦੀ ਆਜ਼ਾਦੀ ਨੂੰ ਹੋ ਗਏ, ਤੁਸੀਂ ਬਹੁਤ ਕੁਝ ਵਿਟਨੈਸ ਕੀਤਾ। ਜੇ ਥੋੜ੍ਹਾ ਜਿਹਾ ਤੁਸੀਂ ਉਹਦੇ 'ਤੇ ਚਾਨਣ ਪਾ ਸਕੋ। ਆਪਾਂ ਤੁਸੀਂ ਯੂਰਪ ਦੀ ਹਿਸਟਰੀ ਦੀ ਗੱਲ ਜ਼ਰੂਰ ਕਰ ਰਹੇ ਹੋ, ਕਿਉਂਕਿ ਆਪਣੇ ਸੁਣਨ ਵਾਲੇ ਜ਼ਿਆਦਾ ਉਹਨਾਂ ਦਾ ਇੰਟਰਸਟ ਹੋਊਗਾ ਕਿ ਜਿਹੋ ਜਿਹੀਆਂ ਖਬਰਾਂ ਸਾਨੂੰ ਸੁਣਨ ਨੂੰ ਮਿਲਦੀਆਂ ਕਿ ਇਤਿਹਾਸ ਨੂੰ ਤੋੜਿਆ ਮਰੋੜਿਆ ਜਾ ਰਿਹਾ, ਜਾਂ ਕੁਝ ਉਹ ਥਾਵਾਂ ਖਤਮ ਕੀਤੀਆਂ ਜਾ ਰਹੀਆਂ, ਈਵਨ ਜਿਹੜੇ ਸਕ੍ਰਿਪਚਰਸ ਆ ਸਮੇਂ-ਸਮੇਂ 'ਤੇ ਉਹਨਾਂ ਦੇ ਵਿੱਚ ਵੀ ਛੇੜਛਾੜ ਹੁੰਦੀ ਰਹੀ ਹੈ, ਉਸ ਦੇ ਹਵਾਲੇ ਦੇ ਨਾਲ ਜੇ ਤੁਸੀਂ ਕੁਝ ਗੱਲਾਂ ਸਾਂਝੀਆਂ ਕਰ ਸਕੋ। You know, take it to this context. ਜੀ। That India has been ruled as a colonial rule for almost 200 years. ਜੀ। ਔਰ ਉਹ 200 ਈਅਰ ਦਾ ਰੂਲ ਹੈ 1757 ਤੋਂ ਈਸਟ ਇੰਡੀਆ ਕੰਪਨੀ ਤੋਂ ਸ਼ੁਰੂ ਕਰਕੇ, which was just a trading company, but it has become so powerful that it was ruling India. And it has its own army, it has everything. From 1757 onwards, it has been ruling. ਫਿਰ ਉਹ 1857 ਤੱਕ ਜਦੋਂ ਬਹੁਤ ਵੱਡੀ ਬਗਾਵਤ ਨਹੀਂ ਹੋ ਗਈ ਕੰਪਨੀ ਦੇ ਖਿਲਾਫ, ਤੇ they kept ruling in that sense. ਬਟ ਦੈਨ 1857 ਤੋਂ ਬਾਅਦ ਇੰਨੀ ਵੱਡੀ ਹਿੰਦੁਸਤਾਨੀ ਪਾਪੂਲੇਸ਼ਨ, ਐਡਾ ਵੱਡਾ ਰਿਵੋਲਟ, ਜਿਹਦੇ ਮੁਕਾਬਲੇ ਅੰਗਰੇਜ਼ ਜਿਹੜੀ ਕਲੋਨੀਅਲ ਸਾਡੀ ਹਕੂਮਤ ਬਣੀ ਬਾਅਦ ਦੇ ਵਿੱਚ, ਜਾਂ ਪਹਿਲਾਂ ਵੀ ਕੰਪਨੀ ਦੇ ਰੂਪ ਦੇ ਵਿੱਚ ਸੀਗੀ, they were just in hundreds, maybe few thousands. ਅੱਛਾ। And Indian army was in lakhs. They, few thousand people, but with the help of Indians themselves, they could defeat this lakhs of Indian army and set up colonial rule. Now, the colonial rule itself has a very, how could, ਹੁਣ ਵੀ ਮਤਲਬ ਜੇ ਬਹੁਤ ਕੁੱਡਰ ਲਫ਼ਜ਼ਾਂ 'ਚ ਕਹਿ ਦਈਏ, ਮਿੰਟ ਵੀ ਲੱਗੂਗਾ ਜ਼ਰੂਰ ਕਰੂੜ, ਕਿ ਇੱਥੋਂ ਤੱਕ ਕਿਹਾ ਜਾਂਦਾ ਸੀ ਕਿ ਇੰਗਲੈਂਡ ਐਡਾ ਛੋਟਾ ਮੁਲਕ ਹੈ ਕਿ ਜੇ ਸਾਰੇ ਹਿੰਦੁਸਤਾਨੀ ਉੱਥੇ ਪਿਸ਼ਾਬ ਵੀ ਕਰ ਦੇਣ ਤੇ ਉਹ ਵਹਿ ਜਾਊਗਾ। ਮਤਲਬ ਇਟਸ ਸੱਚ ਅ ਹਿਊਜ ਕਾਈਂਡ ਆਫ ਕੰਟਰੀ, ਹਿਊਜ ਪਾਪੂਲੇਸ਼ਨ। ਤੇ ਉਸ ਕੰਟਰੀ ਨੂੰ ਉੱਥੋਂ ਇੰਗਲੈਂਡ ਤੋਂ ਆ ਕੇ ਜਿਸ ਸੈਂਕੜੇ ਬੰਦਿਆਂ ਨੇ ਟ੍ਰੇਡਿੰਗ ਰਾਹੀਂ ਆ ਕੇ ਤੇ ਫਿਰ ਇੰਨਾ ਕੁਛ ਕ੍ਰੀਏਟ ਕਰ ਲਿਆ, ਵਿਚ ਮੀਨਸ ਕਿ ਜਿਹੜਾ ਕੋਲੋਨੀਅਲ ਮਾਈਂਡਸੈਟ ਹੈ, ਚਾਹੇ ਬ੍ਰਿਟਿਸ਼ ਸੀ ਚਾਹੇ ਫਰੈਂਚ ਸੀ ਅਫਰੀਕਾ ਦੇ ਵਿੱਚ, ਦੇ ਹੈਡ come to those places where people were completely backward or completely lack of knowledge, ਤੇ ਉੱਥੇ ਉਹਨਾਂ ਨੇ ਸੈਟਅਪ ਕੀਤਾ। Now the education system of India has its own education system earlier. ਜਿਹੜੇ ਹੁਣ ਅੱਜ ਦੀਆਂ ਜਿਹੜੀਆਂ ਰੂਲਿੰਗ ਡਿਸਪੈਂਸੇਸ਼ਨ ਨੇ, ਉਹ ਇਸ ਗੱਲ ਤੇ ਮਤਲਬ ਪਹਿਲੇ ਵੀ ਪੁਰਾਣੇ ਗਾਣੇ ਬੰਦੇ ਰਹੇ, ਜਹਾਂ ਡਾਲ ਡਾਲ ਪੇ ਸੋਨੇ ਕੀ ਚਿੜੀਆ ਕਰਤੀ ਹੋ ਬਸੇਰਾ, ਇਹ ਦਿਸ ਆਲ ਕਾइंड ऑफ इमोशनल काइंड ऑफ थिंग्स। so it has a grain of truth, but ਉਹ grain of truth ਤੋਂ ਜ਼ਿਆਦਾ ਸੈਫ ਜ਼ਿਆਦਾ ਉਹਦੇ 'ਚ, ਕਿਉਂਕਿ ਇੱਕ ਰੋਮਾਂਟਿਕ ਕਨਸੈਪਟ ਬਣਿਆ ਹੋਇਆ। but that was because of its own industry, because of its own local, ਤਾਂ ਉਹ ਤੁਸੀਂ ਜੇ ਨਹੀਂ ਉਹਨੂੰ ਪ੍ਰੀਜ਼ਰਵ ਕੀਤਾ ਜਾਂ ਨਹੀਂ ਸੰਭਾਲ ਸਕੇ, ਐਂਡ ਇਹ ਫੋਰਨ ਪਾਵਰ ਹੈਜ਼ ਕਮ ਵਿਚ ਹੈਜ਼ ਮੋਰ ਐਡਵਾਂਸਡ ਸਾਇੰਸ ਟੈਕਨੋਲੋਜੀ ਵਿਦ ਦੈਮ, ਅਤੇ ਉਹ ਉਹਨਾਂ ਨੇ ਤੁਹਾਨੂੰ ਕਾਬੂ ਕਰ ਲਿਆ। ਤੁਸੀਂ ਹੁਣ ਸੋਨੇ ਦੀ ਜਿਹੜੀ ਕਹਿ ਕੇ ਰੋਂਦੇ ਰਹੋ, ਅਤੇ ਉਹ ਰੋਣ ਨਾਲ ਤਾਂ ਨਹੀਂ ਨਾ ਬਣਨਾ ਕੁਛ। ਹੁਣ ਵੀ ਜਿਹੜਾ ਰੂਲਿੰਗ ਡਿਸਪੈਂਸੇਸ਼ਨ ਇਹ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਤਾਂ ਸਾਡਾ ਆਪਣਾ ਪੁਰਾਣਾ ਸਵਰਨ ਕਾਲ ਦਾ ਭਾਰਤ ਲਿਆਉਣਾ, ਉਹ ਕਿਸ ਤਰ੍ਹਾਂ ਦਾ ਤੁਸੀਂ ਭਾਰਤ ਲਿਆਓਗੇ? ਦੋਜ਼ ਕੰਡੀਸ਼ਨਸ ਯੂ ਨੀਡ, ਉਹ ਕੰਡੀਸ਼ਨ ਡੂ ਨਾਟ ਐਗਜ਼ਿਸਟ ਨਾਓ। ਅੰਗਰੇਜ਼ਾਂ ਨੇ ਕੀ ਕੀਤਾ, ਮੈਂ ਲੈਟ ਕਮ ਡਾਊਨ ਟੂ ਹਿਸਟਰੀ, ਕਿ ਅੰਗਰੇਜ਼ਾਂ ਨੇ ਐਜੂਕੇਸ਼ਨ ਸਿਸਟਮ ਆਪ ਸੈਟਅਪ ਕੀਤਾ, ਜਿਹੜਾ ਇੰਡੀਆ ਦਾ ਇੰਡੀਜਨਸ ਐਜੂਕੇਸ਼ਨ ਸਿਸਟਮ ਸੀ ਉਹਨੂੰ ਖਤਮ ਕੀਤਾ, ਔਰ ਉਹ ਸਿਸਟਮ ਵੈਸਟਰਨ ਐਜੂਕੇਸ਼ਨ ਸਿਸਟਮ ਬਣਾਇਆ। ਉਹਦੇ 'ਚ ਉਹਨਾਂ ਨੇ ਜਿਸ ਤਰੀਕੇ ਨਾਲ ਉੱਥੋਂ ਨੇ ਆਪਦੇ ਮੁਲਕਾਂ 'ਚ, ਬਿਕਾਜ਼ ਦੇ ਵਰ ਸਾਇੰਟੀਫਿਕ ਐਡਵਾਂਸਮੈਂਟ, ਉਹਨਾਂ ਦੀ ਐਜੂਕੇਸ਼ਨਲ ਐਡਵਾਂਸ ਬਹੁਤ ਜ਼ਿਆਦਾ ਸੀ। ਉਹਨਾਂ ਦੇ ਆਪਦੇ ਮੁਲਕਾਂ 'ਚ ਤਾਂ ਹਿਸਟਰੀ ਆਪਣੀ ਠੀਕ ਲਿਖੀ, ਜੇ ਕਈ ਤਰ੍ਹਾਂ ਦੀ ਲਿਖੀ ਗਈ ਹੋਊਗੀ ਤਾਂ ਮੋਰ ਕੰਪੀਟੈਂਟ ਹਿਸਟਰੀ ਵਿਲ ਬੀ ਦੈਟ ਵਿਚ ਇਜ਼ ਮੋਰ ਆਬਜੈਕਟਿਵ। ਲੇਕਿਨ ਇਹਨਾਂ ਮੁਲਕਾਂ ਨੂੰ, ਅਫਰੀਕਾ ਨੂੰ, ਏਸ਼ੀਆ ਨੂੰ, ਇਹਨਾਂ ਮੁਲਕਾਂ ਨੂੰ, ਜਿਵੇਂ ਇੱਕ ਕਹਾਵਤ ਚੱਲਦੀ ਹੈ ਨਾ ਕਿ ਅਸਲੀ ਇਤਿਹਾਸ ਤਾਂ ਉਦੋਂ ਲਿਖਿਆ ਜਾਊਗਾ ਜਦੋਂ ਮਿਰਗਾ ਦਾ ਇਤਿਹਾਸ ਲਿਖਣਗੇ, ਕਿਉਂਕਿ ਹੁਣ ਤੱਕ ਦਾ ਇਤਿਹਾਸ ਤਾਂ ਸ਼ੇਰਾਂ ਦਾ ਇਤਿਹਾਸ। ਤਾਂ ਇਟਸ ਲਾਇਨਸ ਕ੍ਰੀਏਟਡ ਹਿਸਟਰੀ, ਉਹਨੇ ਖਾ ਜਾਣਾ ਉਹਨੇ।
ਜੀ ਤੇ ਉਹ ਅੰਗਰੇਜ਼ਾਂ ਨੇ ਕੀਤਾ, ਮੈਂ ਲੈਟ ਮੀ ਕੰਪਲੀਟ ਦਿਸ ਥਿੰਗ, ਕਿ ਉਹਨਾਂ ਨੇ ਇੰਡੀਅਨ ਦੀ ਹਿਸਟਰੀ ਨੂੰ ਆਪਣੀ ਲੌਂਗ ਟਰਮ ਪ੍ਰੋਲੋਂਗ ਰੂਲ ਰੱਖਣ ਵਾਸਤੇ ਦੇ ਵਾਂਟਡ ਟੂ ਡਿਵਾਈਡ ਇੰਡੀਅਨਸ ਇਨਟੂ ਰਿਲੀਜੀਅਸ ਐਂਟੀਟੀਜ਼। ਅੱਛਾ, ਉਹ ਰਿਲੀਜੀਅਸ ਐਂਟੀਟੀਜ਼ ਕਰਕੇ ਉਹਨਾਂ ਨੂੰ ਉਹਦੇ ਪਤਾ ਸੀ ਕਿ ਉਸ ਰਿਲੀਜੀਅਸ ਐਂਟੀ, ਸਪੈਸ਼ਲੀ ਜਦੋਂ 1857 ਦੀ ਇੱਕ ਤਰ੍ਹਾਂ ਦੀ ਫਸਟ ਵਾਰ ਆਫ ਇੰਡੀਪੈਂਡੈਂਸ ਹੋਈ, ਮੈਸਿਵ ਰਿਵੋਲਟ ਹੋਇਆ, ਤਾਂ ਉਸ ਵੇਲੇ ਦੇ ਸੌ ਕਿ ਹਿੰਦੂਜ਼, ਮੁਸਲਿਮਸ, ਸਿੱਖਸ ਵੀ ਥੋੜ੍ਹੇ ਸੀਗੇ, ਤੇ ਦੇ ਹੈਵ ਫੌਟ ਜੁਆਇੰਟਲੀ and their power was almost endangered. And then they realized if we have to rule for long, we must keep these people divided into their own narrow. ਉਹਦੇ 'ਚ ਫਿਰ ਉਹਨਾਂ ਨੇ ਜੇਮਸ ਮਿਲ ਨਾਂ ਦਾ ਇੱਕ ਹਿਸਟੋਰੀਅਨ ਮਸ਼ਹੂਰ ਹੈ ਜੀ, ਔਰ ਉਹਨੇ, ਮੈਂ ਵੀ ਨੈੱਟ 'ਤੇ ਦੇਖਿਆ ਹੋਇਆ ਕਿ ਉਹਦੇ 6-7 ਵੋਲਿਊਮ ਮੈਂ ਪੜ੍ਹੇ ਤਾਂ ਨਹੀਂ, ਬਟ ਆਵਰ ਹਿਸਟੋਰੀਅਨ ਜਿਹੜਾ ਉਹਨਾਂ ਨੇ ਫਿਰ ਇੰਟਰਪ੍ਰੇਟ, here comes the issue of interpretation. History is being written, but then when other people come, they also interpret that history. Now ਸਾਡੇ ਜਿਹੜੇ ਇੰਡੀਅਨ ਹਿਸਟੋਰੀਅਨ ਜਿਹੜੇ ਬਹੁਤ, ਜਿਹਨੂੰ ਅਸੀਂ ਤਾਂ ਬਹੁਤ ਰਿਸਪੈਕਟ ਕਰਦੇ ਹਾਂ, ਪ੍ਰੈਜ਼ੈਂਟ ਡਿਸਪੈਂਸੇਸ਼ਨ ਰਿਸਪੈਕਟ ਨਹੀਂ ਕਰਦੇ, ਅੱਛਾ, ਉਹਨਾਂ ਨੂੰ ਟਾਰਗੇਟ ਵੀ ਕਰਦੀ ਹੈ, ਤਾਂ ਉਹ ਇਨਕਲੂਡਸ ਦੈਟ JNU ਹਿਸਟੋਰੀਅਨਸ। ਤਾਂ ਉਹ ਹਿਸਟੋਰੀਅਨ ਪ੍ਰੋਫੈਸਰ ਬਿਪਿਨ ਚੰਦਰਾ, ਰੁਮਿਲਾ ਥਾਪਰ ਐਂਡ ਸੋ ਮੈਨੀ ਅਦਰਸ, ਪ੍ਰੋਫੈਸਰ ਇਰਫਾਨ ਹਬੀਬ ਫਰਮ ਅਲੀਗੜ੍ਹ ਮੁਸਲਿਮ ਯੂਨੀਵਰਸਿਟੀ, ਇਹਨਾਂ ਨੇ ਉਹ ਕੰਟੈਸਟ ਕੀਤੀ ਜਿਹੜੀ ਜੇਮਸ ਮਿਲ ਦੀ ਹਿਸਟਰੀ ਸੀਗੀ, ਇਟਸ ਅ ਮੁਗਲ ਪੀਰੀਅਡ, ਇਟਸ ਅ ਹਿੰਦੂ ਪੀਰੀਅਡ, ਇਟਸ ਅ ਦੈਟ ਪੀਰੀਅਡ, ਬਣੇ ਰਿਲੀਜੀਅਸ ਕਾਈਂਡ ਆਫ ਡਿਵਾਈਡ। ਸੋ ਦੇ ਗੇਵ ਏ ਮੋਰ objective, non-religious kind of periodization of history. ਸੋ ਜਿਹੜਾ ਹਿਸਟਰੀ ਦਾ ਪੀਰੀਅਡ ਸੀ ਉਹ ਰਿਲੀਜਨ ਦੇ ਬੇਸ ਤੇ ਉਹਨਾਂ ਨੇ ਇੰਟਰਪ੍ਰੀਟ ਅੰਗਰੇਜ਼ਾਂ ਨੇ ਕੀਤਾ ਬਿਕਾਜ਼ ਆਫ देयर ਓਨ ਇੰਟਰਸਟਸ, ਉਹਨਾਂ ਦੇ ਆਪਣੇ ਇੰਟਰਸਟ, ਕੀਪ ਪੀਪਲ ਡਿਵਾਈਡਡ। ਕਿਉਂਕਿ ਜਦੋਂ ਅੰਗਰੇਜ਼ਾਂ ਦੇ ਸਿਸਟਮ ਦੇ ਵਿੱਚ ਉਹ ਹਿਸਟਰੀ ਪੜ੍ਹਾਈ ਜਾਊਗੀ ਯੂਨੀਵਰਸਿਟੀ ਦੇ ਵਿੱਚ, ਕਾਲਜ ਦੇ ਵਿੱਚ, ਈਵਨ ਸਕੂਲ ਦੇ ਵਿੱਚ, ਤਾਂ ਚਾਈਲਡ ਦੇ ਮਾਈਂਡ ਤੋਂ ਪਹਿਲਾਂ ਹੀ ਬਣ ਜਾਣਾ ਕਿ ਮੁਗਲਾਂ ਨੇ ਸਾਡੇ ਤੇ ਰੂਲ ਕੀਤਾ, ਮੁਗਲਾਂ ਨੇ ਸਾਡੇ ਤੇ ਜ਼ੁਲਮ ਕੀਤਾ, ਸੋ ਦੇ ਵਿਲ ਸਟਾਰਟ ਹੇਟਿੰਗ ਮੁਗਲਸ। ਓਕੇ, ਇਹ ਤਾਂ ਉਹਨਾਂ ਨੇ ਨਹੀਂ ਨਾ ਉਹ ਆਪਣੀ ਹਿਸਟਰੀ 'ਚ ਪਾਇਆ। ਸੋ ਆਪਣੇ ਇੰਟਰਸਟ ਦੇ ਲਈ ਸਮੇਂ ਦੀਆਂ ਜਿਹੜੀਆਂ ਸਰਕਾਰਾਂ ਸੀ ਜਾਂ ਸ਼ਾਸਕ ਸੀ ਉਹ ਇਹ ਕੰਮ ਕਰਦੇ ਰਹੇ ਆ। ਬਿਲਕੁਲ ਕਰਦੇ ਨੇ। ਇਸ ਮੌਜੂਦਾ ਸਮੇਂ ਦੇ ਵਿੱਚ ਜੋ ਚੱਲ ਰਿਹਾ ਜੇ ਉਹਦੇ ਬਾਰੇ ਤੁਸੀਂ ਕਰੋ, ਮੈਂ ਕਿਉਂਕਿ ਬਹੁਤ ਸਾਰੇ ਸੁਣਨ ਵਾਲਿਆਂ ਦਾ ਇਸ ਚੀਜ਼ 'ਚ ਇੰਟਰਸਟ ਹੋਊਗਾ। ਉਹ ਜ਼ਰੂਰੀ ਹੈ, ਪਰ ਦੈਟ ਹੈਜ਼ ਟੂ ਬੀ ਨੀਡ ਟੂ ਬੀ ਅੰਡਰਸਟੂਡ ਇਨ ਅ ਕੰਟੈਕਸਟ। ਬਿਕਾਜ਼ ਬਿਨਾਂ ਕੰਟੈਕਸਟ ਤੋਂ ਜੇ ਅਸੀਂ ਅੰਡਰਸਟੈਂਡ ਕਰਾਂਗੇ ਨਾ, ਟਰਾਈ ਕਰਾਂਗੇ, ਕਰਾਂਗੇ, ਤਾਂ ਦੈਟ ਵਿਲ ਨਾਟ ਮੇਕ ਫਿਰ ਉਹ ਥੋੜ੍ਹਾ ਜਿਹਾ ਟੈਂਪਰੇਰੀ ਹੋਏਗਾ। ਉਹਦੇ 'ਚ ਇਹ ਹੈ ਕਿ ਸਾਡੇ ਜਦੋਂ JNU ਦੇ ਹਿਸਟੋਰੀਅਨ ਜਿਨ੍ਹਾਂ ਨੂੰ ਉਹਦੀ ਕ੍ਰੈਡਿਟ ਜਾਂਦਾ, ਦੇ ਪੀਰੀਅਡਾਈਜ਼ ਦ ਹਿਸਟਰੀ, ਐਂਸ਼ੀਅੰਟ ਇੰਡੀਅਨ ਹਿਸਟਰੀ, medieval Indian history, modern Indian history. So ਜਿਹੜਾ religion ਵਾਲਾ ਜਿਹੜਾ ਉਹ ਪਾਸੇ ਕਰਤਾ। Yes. ਉਹ ਜਿਹੜਾ ਡਿਵਾਈਡ ਕੀਤਾ ਗਿਆ ਸੀ। Because it's not Christian history in Europe. It's not Muslim history somewhere else. ਉਹ ਮੁਸਲਿਮ ਹਿਸਟਰੀ ਉਹੀ ਕਹਿੰਦੇ ਨੇ ਜਿਹੜੇ ਇਸਲਾਮਿਕ ਆਈਡੀਓਲੋਜੀ ਬਿਲੀਵ ਕਰਦੇ ਨੇ। So they think only Muslim history exists, other history do not exist. ਠੀਕ ਹੈ। So but Christian history doesn't exist because they ਨੇ scientific advance ਕੀਤੀ and they shed those kind of thing. So ancient Indian history means it's a periodization which is objective. ਜੀ। So you cannot say there was no ancient India. Ancient India was there. So ancient India the geo civilization developed here, then the society has developed into medieval period ਬਣਿਆ ਜਾਂਦਾ। medieval period ਜਦੋਂ ਸੋਸਾਇਟੀ ਥੋੜੀ ਜੀ ਐਡਵਾਂਸ ਕਰ ਗਈ ਸੀਗੀ ਔਰ ਉਹਦੇ ਚ ਫਿਊਡਲਿਜ਼ਮ ਪੈਦਾ ਹੋ ਗਿਆ ਸੀਗਾ, ਕਿੰਗਸ ਐਂਡ ਆਲ ਦਿਸ। Ancient Indian history there was no king, people were all equal, races were all equal. There was matriarchal society also, ਜਿੱਥੇ women was more stronger than men. तो medieval period ਚ ਆਉਂਦੇ ਸਭ ਕੁਝ ਚੇਂਜ ਹੋ ਗਿਆ। It was a men's world, it was a men's hegemony, and women was reduced to and there is feudal period, ਚਾਹੇ ਇੰਡੀਆ ਦਾ feudal period ਹੈ ਚਾਹੇ ਹੁੰਦਾ। So ਮੁਗਲ ਪੀਰੀਅਡ, ਜਿਹਨੂੰ ਮੁਗਲ ਪੀਰੀਅਡ ਕਹਿਣਾ ਚਾਹੁੰਦੇ ਨੇ ਕਿ ਉਹ ਜ਼ਾਲਮ ਸੀ ਜਾਂ ਜੋ ਵੀ ਸੀ, ਜ਼ਾਲਮ ਤਾਂ ਹਰ ਸ਼ਾਸਕ ਹੁੰਦਾ। ਐਵਰੀ ਰੂਲਰ ਇਜ਼ ਏ ਓਪਰੈਸਰ, there is no such ruler which is not oppressing. So ਭਾਵੇਂ ਅੱਜ ਲੈ ਲਓ ਤੇ ਭਾਵੇਂ ਪੁਰਾਣਾ ਲੈ ਲਓ। But then that was a medieval period, the rule of feudals. ਜਿਹੜਾ rule of feudal ਸੀਗਾ, it was not just Mughal period. There were Marathas, there were so many other sects, and all over India, it's such a huge country. South India ਦੇ ਵਿੱਚ ਆਪਣੇ ਰੂਲਰ ਸੀ ਉਹਨਾਂ ਦੇ, ਉੱਥੇ ਤੱਕ ਮੁਗਲਾਂ ਨੇ ਰੂਲ ਵੀ ਨਹੀਂ ਕੀਤਾ ਹੈਗਾ। So all rulers, some were good, some were bad, mostly were oppressive.
ਮੋਸਟਲੀ ਵਰ ਅਪਰੈਸਿਵ, there is no denying the fact. Even ਚੰਗਾ ਰੂਲਰ ਵੀ ਤਾਂ ਕਿਸੇ ਹੋਰ ਪੱਖ 'ਚ ਹੋਊਗਾ, even then he will be using state power to keep people in control. So ਉਹ ਕਰਨ ਵਾਸਤੇ, ਸੋ ਉਹ ਫਿਰ medieval period was ਕਿ ਜਿਹਨੂੰ ਤੁਸੀਂ ਇਕੱਲਾ ਮੁਗਲ ਪੀਰੀਅਡ ਨਹੀਂ ਕਹਿ ਸਕਦੇ, ਉਹ ਮਰਾਠਾ ਪੀਰੀਅਡ ਵੀ ਸੀਗਾ, ਉਹਦੇ ਵਿੱਚ ਦੂਸਰੇ ਸਾਊਥ ਇੰਡੀਅਨ ਦੇ ਕਿੰਗਸ ਤੇ ਉਹ ਵੀ ਸੀਗੇ। ਸੋ ਦੇ ਵਰ ਆਲ a kind of medieval period is a period where feudalism has the hegemony. Then comes modern period. ਸੋ ਜਦੋਂ ਮਾਡਰਨ ਪੀਰੀਅਡ 'ਚ ਆਉਂਦੇ ਆ ਤਾਂ ਮਾਡਰਨ ਪੀਰੀਅਡ ਦਾ ਪਹਿਲਾ ਦੌਰ ਉਦੋਂ ਸ਼ੁਰੂ ਹੁੰਦਾ ਕਿ ਜਦੋਂ ਸਾਇੰਸ ਦੀ ਡਿਵੈਲਪਮੈਂਟ ਸ਼ੁਰੂ ਹੁੰਦੀ ਹੈ, ਫੈਕਟਰੀਜ਼ ਬਣ ਜਾਂਦੀਆਂ ਨੇ, ਕਾਰਖਾਨੇ ਬਣ ਜਾਂਦੇ ਨੇ, ਮੈਕਨਾਈਜੇਸ਼ਨ ਸ਼ੁਰੂ ਹੋ ਜਾਂਦੀ ਹੈ, ਅਤੇ ਉਹਦੇ ਨਾਲ ਇਹ ਜਿਹੜਾ ਪੋਲੀਟੀਕਲ ਇਕੋਨੋਮਿਕ ਸਿਸਟਮ ਬਦਲ ਜਾਂਦਾ, ਇਟ ਲੀਡਸ ਟੂ ਕੈਪੀਟਲਿਜ਼ਮ, ਜਿਹਦੇ 'ਚ ਮਤਲਬ ਇਹ ਕਿ ਫਿਰ ਤੁਹਾਡਾ ਇਹ ਨਹੀਂ ਵੀ ਇੱਕ ਬਾਦਸ਼ਾਹ ਨੇ ਹੁਕਮ ਦਿੱਤਾ ਅਤੇ ਸਾਰਾ ਪਿੰਡ ਗੁਲਾਮੀ ਕਰਦਾ ਰਹੂਗਾ। ਦੈਨ ਯੂ ਨੋ ਕੈਪੀਟਲਿਜ਼ਮ ਕਮਸ ਵੇਅਰ ਯੂ squeeze people's blood, but you squeeze under certain rules. ਤੁਸੀਂ ਉਹਨੂੰ 8 ਘੰਟੇ 12 ਘੰਟੇ 16 ਘੰਟੇ ਫੈਕਟਰੀ 'ਚ ਕੰਮ ਕਰਨਾ ਪਊਗਾ, ਤੁਹਾਨੂੰ ਇੰਨੇ ਕੁ ਪੈਸੇ ਮਿਲਣਗੇ ਜਿਹਦੇ ਨਾਲ ਤੁਸੀਂ ਬੇਅਰਲੀ ਕੁਡ ਐਗਜ਼ਿਸਟ। ਅਤੇ ਉਹ ਪੀਰੀਅਡ ਆਇਆ, ਉਸ ਪੀਰੀਅਡ ਦੇ ਫਿਰ ਡਿਫਰੈਂਟ ਫੇਜ਼ਿਸ ਨੇ, ਮਤਲਬ ਮਾਡਰਨ ਪੀਰੀਅਡ ਦੇ ਡਿਫਰੈਂਟ ਫੇਜ਼ਿਸ ਨੇ। ਅਤੇ ਉਹ ਮਾਡਰਨ ਪੀਰੀਅਡ ਦੇ ਡਿਫਰੈਂਟ ਫੇਜ਼ ਨੇ, ਫਰੀਡਮ ਸਟਰਗਲ ਦਾ ਇੱਕ ਫੇਜ਼ ਆ, ਯੂ ਨੋ, ਐਂਡ ਦੇਰ ਆਰ ਕਾਈਂਡ ਆਫ ਸੈਕਸ਼ਨਲ ਹਿਸਟਰੀ। ਬੰਗਾਲ ਦੀ ਹਿਸਟਰੀ, ਉਹਦੇ 'ਚ ਪੰਜਾਬ ਦੀ ਹਿਸਟਰੀ, ਉਹਦੇ 'ਚ ਮਤਲਬ ਦੈਨ ਯੂ ਕੈਨ ਹੈਵ ਇਹ ਪਾਰਟਸ ਆਫ ਸੈਕਸ਼ਨ ਆਫ ਹਿਸਟਰੀ। ਉਹਦੇ ਵਿੱਚ ਫਿਰ ਇੰਡੀਪੈਂਡੈਂਸ ਸਟਰਗਲ ਦਾ ਵੀ ਆਪਣਾ ਇੱਕ ਪੀਰੀਅਡ ਹੈ। ਨਾ ਇੰਡੀਪੈਂਡੈਂਸ ਸਟਰਗਲ ਦਾ ਜਿਹੜਾ ਪੀਰੀਅਡ ਹੈ ਉਹਦੀ ਵੀ ਤਾਂ ਅੱਗੇ ਜਾ ਕੇ ਫੇਰ ਇੰਟਰਪ੍ਰੀਟੇਸ਼ਨ ਹੈ। ਮੈਂ ਜਿਹੜੀ ਉੱਥੇ ਉਦਾਹਰਨ ਦਿੱਤੀ ਸੀਗੀ ਕਰਤਾਰ ਸਿੰਘ ਸਰਾਭੇ ਦੀ, ਕਿ ਉਹਦੇ ਜੋ ਅੰਗਰੇਜ਼ ਦੀ ਜਜਮੈਂਟ ਹੈ ਉਹਦੇ 'ਚ ਆ ਕੇ ਉਹਨੂੰ ਸ਼ਰਾਰਤੀ ਕਿਸ਼ਨ ਸਿੰਘ ਕਿਹਾ। For them he was a mischievous man. For us he is an honorable person. ਕਿਉਂਕਿ ਨਾ ਸਿਰਫ ਭਗਤ ਸਿੰਘ ਦੇ ਫਾਦਰ ਕਰਕੇ, as a freedom fighter also. So that's how history is interpreted. ਬਿਲਕੁਲ, ਪਰਸਪੈਕਟਿਵ ਵੀ ਵੱਖਰਾ ਹੋ ਜਾਂਦਾ। Yes, there is one perspective of the history, there is another perspective of the history. But then midway or a point where all could agree, although all will never agree, but then more objective part of the history will be respected more. Achha. You cannot make all people to believe in one thing, but you can only interpret it which will be more objective, that will have more respect. Like ਜੇ ਆਪਾਂ ਕਹੀਏ ਕਿ ਕਿਸ਼ਨ ਸਿੰਘ ਦੀ ਜਿਹੜੀ ਅਸੀਂ ਇੰਟਰਪ੍ਰੀਟੇਸ਼ਨ ਹੈ ਅੰਗਰੇਜ਼ਾਂ ਦੀ ਮੰਨੀ ਹੈ, ਜਾਂ ਕਿਸ਼ਨ ਸਿੰਘ ਦੀ ਇੰਟਰਪ੍ਰੀਟੇਸ਼ਨ ਅਸੀਂ ਜਿਹੜਾ ਕਹਿੰਦੇ ਆ ਉਹ ਮੰਨੀਏ, ਤਾਂ ਯੂ ਵਿਲ ਸੀ ਕਿ ਅੱਜ ਨਾ ਸਿਰਫ ਅਸੀਂ ਹਿੰਦੁਸਤਾਨੀ ਇਹ ਮੰਨਾਂਗੇ, ਜਿਹੜਾ ਇੰਗਲੈਂਡ ਹੈ, ਜਿਹੜਾ ਸਾਡੇ 'ਤੇ ਰੂਲ ਕਰਦਾ ਰਿਹਾ, ਜਿਨ੍ਹਾਂ ਨੇ ਇਹ ਗੱਲ ਕਹੀ ਹੈ, ਉਹ ਵੀ ਇਹ ਮੰਨੂਗਾ ਕਿ ਕਿਸ਼ਨ ਸਿੰਘ ਵਾਜ਼ ਏ ਨੈਸ਼ਨਲਿਸਟ, ਕਿਸ਼ਨ ਸਿੰਘ ਵਾਜ਼ ਏ ਪੈਟਰੀਓਟ। ਇਹ ਚੀਜ਼ਾਂ ਜਿਹੜੀਆਂ ਨੇ, ਦੈਟ ਮੀਨਸ ਕਿ ਦੈਟ ਇਜ਼ ਓਬਜੈਕਟਿਵ ਪਾਰਟ। ਸੋ ਓਬਜੈਕਟਿਵ ਪਾਰਟ ਹੈ। ਅਤੇ ਇਹ ਭਗਤ ਸਿੰਘ ਹੋਰਾਂ ਨੇ ਆਪਣਾ ਇਹਦੇ 'ਚ ਮੁਕੱਦਮੇ ਦੌਰਾਨ ਇਸ ਕਿਸਮ ਦੀਆਂ ਬੜੀਆਂ ਕਨਵਿੰਸਿੰਗ ਦਲੀਲਾਂ ਕੀਤੀਆਂ ਨੇ ਕਿ ਜੇ ਤੁਸੀਂ ਆਪਦੇ ਮੁਲਕ 'ਚ, ਜੇ ਕੋਈ ਬੰਦਾ ਆਪਦੇ ਲੋਕਾਂ ਦੀ ਫਰੀਡਮ ਪਿੱਛੇ ਲੜਦਾ ਤਾਂ ਤੁਸੀਂ ਤਾਂ ਆਪਦੇ ਮੁਲਕ ਤਾਂ ਉਹਨੂੰ ਬਾਗੀ ਨਹੀਂ ਕਹੋਗੇ, ਜਾਂ ਆਪਦੇ ਮੁਲਕ ਤਾਂ ਤੁਸੀਂ ਉਹਨੂੰ ਦੇਸ਼ ਧਰੋਹੀ ਨਹੀਂ ਕਹੋਗੇ, ਜਾਂ ਆਪਦੇ ਮੁਲਕ ਤਾਂ ਉਹ ਸੈਡੀਸ਼ਨ ਦੇ ਚਾਰਜ ਨਹੀਂ ਲਾਓਗੇ, ਵਿਚ ਫਾਰ ਯੂ ਆਇਰਿਸ਼ ਨੈਸ਼ਨਲਿਸਟ ਆਰਮੀ ਸੀ, ਸੋ ਦੇ ਵਰ ਪੈਟਰੀਓਟਸ, ਬਟ ਫਾਰ ਯੂ ਵਿਲ ਟੇਕ ਦੈਮ ਐਜ਼ ਦੇਸ਼ ਧਰੋਹੀ। ਬਿਲਕੁਲ, ਐਗਜ਼ੈਕਟਲੀ। ਸੋ ਇਹ ਜਿਹੜੀ ਚੀਜ਼ ਹੈ ਹੁਣ, ਜਿਹੜੀ ਟ੍ਰਿਕਲ ਡਾਊਨ ਕਰਕੇ ਹੋਇਆ ਕਿ 50-60 years of independence, and particularly Nehruvian period. Nehruvian period was such, ਮਤਲਬ ਉਹ ਚੀਜ਼ਾਂ ਇਕੱਲੇ ਹਿੰਦੁਸਤਾਨ 'ਚ ਨਹੀਂ ਹੋਈਆਂ, ਸਾਰੇ ਏਸ਼ੀਆ ਅਫਰੀਕਾ 'ਚ ਹੋਈਆਂ। ਮਤਲਬ ਅਫਰੀਕਾ ਦੇ ਵਿੱਚ ਵੀ ਜਿਵੇਂ ਸਾਊਥ ਅਫਰੀਕਾ ਵਿੱਚ ਮੰਡੇਲਾ ਹੋਇਆ, ਜਾਂ ਇਸ ਤਰੀਕੇ ਨਾਲ ਹੋਰ ਮੁਲਕਾਂ 'ਚ ਹੋਏ। ਜਿਹੜਾ ਉਹਨਾਂ ਦਾ ਇਨੀਸ਼ੀਅਲ ਪੀਰੀਅਡ ਸੀਗਾ ਉਹ ਸਾਰਾ ਹੀ ਬਹੁਤ ਲਿਬਰਲ ਐਜੂਕੇਸ਼ਨ ਦਾ ਸੀ, ਐਂਡ ਦੇ ਹੈਵ ਟੇਕਨ ਹੋਲ ਵਰਲਡ ਲਾਈਕ ਏ ਹਿਊਮਨਿਜ਼ਮ ਡੋਮੀਨੇਟ ਕਰਦਾ ਸੀ। ਉਹਦੇ 'ਚ ਇਸ ਤਰੀਕੇ ਨਾਲ ਵੀ ਕਾਲੇ ਆ ਤੇ ਇਹਨਾਂ ਨੂੰ ਨਫ਼ਰਤ ਕਰੋ, ਤੇ ਗੋਰੇ ਆ ਤੇ ਇਹਨਾਂ ਨੂੰ ਜ਼ਿਆਦਾ ਤਰਜੀਹ ਦਿਓ। ਸਾਰਿਆਂ 'ਚ ਸੀ ਕਿ ਹਿਊਮੈਨਿਟੀ ਇਜ਼ ਵਨ, however people live in different countries, in different cultures, so they would have a fraternal feeling among each other, not that there should be a sort of antagonism. And so ਇਹ ਕੀ ਹੋਇਆ ਕਿ ਪਹਿਲੇ ਦੌਰ 'ਚ ਸਾਡੇ ਐਜੂਕੇਸ਼ਨ ਵੀ ਅੱਛੀ ਹੋਈ ਤੇ ਸੋਸ਼ਲ ਐਟਮੋਸਫੇਅਰ ਵੀ ਅੱਛਾ ਸੀਗਾ, although impact of feudalism was there, impact of bureaucracy was there, police oppression was there, all these things were there, but overall ਜਿਹੜੀ ਸਟ੍ਰੀਮ ਸੀਗੀ ਉਹ
ਬੱਚਾ ਸਕੂਲ ਚੋਂ, ਮਤਲਬ ਜੇ ਮੈਂ ਆਪਣੀ ਜਨਰੇਸ਼ਨ ਦੀ ਗੱਲ ਕਰਾਂ ਤੇ ਬੱਚਾ ਸਕੂਲ ਚੋਂ ਕਿਸੇ ਪ੍ਰਤੀ ਨਫ਼ਰਤ ਲੈ ਕੇ ਨਹੀਂ ਸੀ ਬਾਹਰ ਨਿਕਲਦਾ ਕਿ ਆ ਮੁਸਲਮਾਨ ਹੈ ਮੈਨੂੰ ਨਫ਼ਰਤ ਕਰਾਂ, ਆ ਸਿੱਖ ਹੈ ਮੈਨੂੰ ਨਹੀਂ ਚੰਗਾ ਲੱਗਦਾ। ਦਿਸ ਵਾਜ਼ ਨਾਟ, which means ਕਿ ਇਕੱਠੇ ਪੜ੍ਹਦੇ ਸੀ ਬੱਚੇ, they were learning good education. Now what is happening now, which you want to bring me again and again, where I'm trying to put it in a little perspective. ਨਹੀਂ, ਉਹਦਾ ਰੀਜ਼ਨ ਇਹ ਆ ਕਿ ਅਸੀਂ ਜਦੋਂ ਇੱਥੇ ਬੈਠੇ ਆ ਨਾ, ਖਾਸ ਕਰਕੇ ਜਿਹੜੀਆਂ ਗੱਲਾਂ ਸਾਡੇ ਤੱਕ ਪਹੁੰਚਦੀਆਂ, ਤੁਹਾਨੂੰ ਸ਼ਾਇਦ ਪਤਾ ਹੀ ਆ ਕਿ ਉਹ ਮੀਡੀਆ ਦੇ ਜ਼ਰੀਏ ਹੀ ਜ਼ਿਆਦਾ ਚੀਜ਼ਾਂ ਆ ਰਹੀਆਂ ਹੁਣ, ਬਿਕੋਜ਼ ਤੁਸੀਂ ਵਿਚਰਦੇ ਹੋ ਉੱਥੇ ਤੇ ਤੁਹਾਡਾ ਇੱਕ ਇੰਟਰਸਟ ਵੀ ਰਿਹਾ ਹੈ, ਤੁਹਾਡਾ ਸਬਜੈਕਟ ਵੀ ਰਿਹਾ, ਤੁਹਾਨੂੰ ਇਹ ਸਾਰਾ ਚੀਜ਼ਾਂ ਪਤਾ ਕਿ ਜੇ ਹਿਸਟਰੀ ਲਿਖੀ ਜਾ ਰਹੀ ਆ ਤਾਂ ਕਿਵੇਂ ਲਿਖੀ ਜਾ ਰਹੀ ਆ, ਕਿਹੜੇ ਫੈਕਟਰਸ ਇਨਫਲੂਐਂਸ ਕਰ ਰਹੇ ਆ, ਤੇ ਜੋ ਇਸ ਵੇਲੇ ਇਸ ਸਮੇਂ 'ਚ ਚੱਲ ਰਿਹਾ, ਇਸ ਕਰਕੇ ਇਹ ਜਾਣਨਾ ਵੀ ਬਹੁਤ ਜ਼ਰੂਰੀ ਹੈ। ਬਹੁਤ ਜ਼ਰੂਰੀ ਹੈ, ਕਿਉਂਕਿ ਇਹਦਾ ਤੇ ਇੰਡੀਵਿਜੂਅਲਸ ਦੀ ਗੱਲ ਨਹੀਂ, ਇੰਡੀਵਿਜੂਅਲਸ ਤਾਂ ਚਲੋ, ਬਟ ਸੁਸਾਇਟੀ ਦਾ ਫਿਊਚਰ ਡਿਪੈਂਡ ਕਰਦਾ ਹੈ, ਕਿਉਂਕਿ ਇੰਡੀਵਿਜੂਅਲ ਤਾਂ ਚਲੋ ਕੋਈ ਬਹੁਤ ਇਨਸਿਗਨੀਫਿਕੈਂਟ ਹੈ, ਬਟ ਸੁਸਾਇਟੀਜ਼ ਆਰ ਮੋਰ ਇੰਪੋਰਟੈਂਟ ਵੈਨ ਯੂ ਕੈਨ ਬੀ ਹਾਰਮਡ ਔਰ ਬੈਟਰ, ਤੋ ਦੈਟ ਕੈਨ ਬੀ। ਤਾਂ ਉਹਦੇ 'ਚ ਕੀ ਹੋਇਆ ਕਿ ਇਹ ਜਿਹੜਾ ਪਿਛਲੇ ਕੁਝ ਸਮੇਂ ਤੋਂ ਇਸ ਕਿਸਮ ਦੀ ਹਿਸਟਰੀ ਦੀ ਹੀ ਨਵੀਂ ਇੰਟਰਪ੍ਰੀਟੇਸ਼ਨ ਸ਼ੁਰੂ ਹੋਈ ਹੈ। ਉਹੀ ਹਿਸਟਰੀ ਜਿਹੜੀ ਪਹਿਲਾਂ ਅਸੀਂ ਐਕਸੈਪਟ ਕੀਤੀ ਹੋਈ ਸੀ, ਅਸੀਂ ਜਿਸ ਤਰ੍ਹਾਂ ਇੰਟਰਪ੍ਰੀਟ ਕਰਦੇ ਸੀ, ਹੁਣ ਇੰਟਰਪ੍ਰੀਟੇਸ਼ਨ ਹੀ ਨਵੀਂ ਸ਼ੁਰੂ ਹੋਈ। ਯੈਸ, ਮਤਲਬ ਇਹ ਕਦੋਂ ਸ਼ੁਰੂ ਹੋਇਆ ਇਹ ਜਿਹੜਾ ਹੈਗਾ ਫਿਨੋਮੀਨਾ ਪਿਛਲੇ ਦਹਾਕੇ ਤੋਂ for the last 1 decade or so this is happening, and ਉਹਦੇ ਵਿੱਚ ਦੇਖੋ, ਮੈਂ ਪ੍ਰੈਕਟੀਕਲ ਐਗਜ਼ਾਮਪਲ ਦੇ ਕੇ ਫਿਰ ਕਹਾਂ ਕਿ ਸਾਰੀ ਦੁਨੀਆ ਦੀਆਂ ਲਿਬਰੇਸ਼ਨ ਮੂਵਮੈਂਟਾਂ ਹੋਈਆਂ ਨੇ, ਵਾਇਲੈਂਟ ਹੋਈਆਂ ਨੇ, ਔਰ ਉਹਦੇ 'ਚ ਟੈਰਰ ਐਜ਼ ਟੂਲ ਵੀ ਯੂਜ਼ ਹੋਇਆ ਹੈਗਾ ਬਹੁਤ ਸਾਰੇ ਮੁਲਕਾਂ 'ਚ, ਉਹਨਾਂ ਦੀ ਆਪਦੀ ਲਿਬਰੇਸ਼ਨ ਸਟਰਗਲ ਹੈ। ਇਸ ਕਰਕੇ ਕਿਸੇ ਵੇਲੇ ਟੈਰਰਿਸਟ ਵਰਡ ਹੈ ਜਿਹੜਾ, that was not a sort of discarded word. That was not a completely negative word. It was a word which was a kind of tool, and which the people have thought ਕਿ ਲੋਕਾਂ ਸੋਚਦੇ ਸੀਗੇ ਕਿ ਠੀਕ ਹੈ, ਆਪਦੀ ਆਜ਼ਾਦੀ ਪਿੱਛੇ ਕੋਈ ਵੀ ਢੰਗ ਤਰੀਕਾ ਅਪਣਾ ਸਕਦੇ ਤੁਸੀਂ, ਕਿਉਂਕਿ ਤੁਹਾਡੀ ਸਟੇਟ ਇੰਨੀ ਪਾਵਰਫੁਲ ਹੈ। ਇਹ ਵੀ ਬੜੀ ਇੰਟਰਸਟਿੰਗ ਗੱਲ ਹੈ ਨਵਜੋਤ, ਮੈਂ ਤੁਹਾਨੂੰ ਦੱਸਾਂ ਜੀ ਕਿ ਸਾਰੀ ਦੁਨੀਆ ਦੀਆਂ ਸਟੇਟਸ ਪਾਵਰ, ਰੂਲਿੰਗ ਪਾਵਰਸ, their only weapon to control people is not only, but one of the major weapon is terror itself. Terror. Yes. ਡਰਾ ਕੇ ਰੱਖਣਾ। ਫੌਜ ਕੀ ਹੈ, ਪੁਲਿਸ ਕੀ ਹੈ? ਜਦੋਂ ਆਪਾਂ ਕਹਿੰਦੇ ਕਿ ਸ਼ਹਿਰ 'ਚ ਗੜਬੜ ਹੋ ਰਹੀ ਹੈ, ਫਲੈਗ ਮਾਰਚ ਕਰ ਦਿਓ ਜੀ। ਫਲੈਗ ਮਾਰਚ ਦਾ ਮੈਨਾ ਕੀ ਹੈ? ਫਲੈਗ ਮਾਰਚ ਦਾ ਮੈਨਾ ਇਹ ਹੈ, ਟਿੱਕੇ ਬਹਿ ਜਾਓ ਘਰਾਂ 'ਚ, ਜੇ ਤੁਸੀਂ ਜ਼ਰਾ ਜਿਹੀ ਚੂੰ ਕੀਤੀ ਤੇ ਆ ਤੁਹਾਡੀ ਜਿਹੜੀ ਪੁਲਿਸ ਆਈ ਹੋਈ ਹੈ, ਆਰਮੀ ਹੈ, ਉਡਾ ਦਿਓ ਤੁਹਾਨੂੰ। ਦੈਟ ਇਜ਼ ਕ੍ਰੀਏਟਿੰਗ ਟੈਰਰ। ਅਸੀਂ ਉਹਨੂੰ ਟੈਰਰ ਨਹੀਂ ਕਹਿੰਦੇ ਜੀ, ਅਸੀਂ ਉਹਨੂੰ ਕਹਿੰਦੇ ਕਿ ਲਾਅ ਐਂਡ ਆਰਡਰ ਹੈ। ਲਾਅ ਐਂਡ ਆਰਡਰ, ਬਿਲਕੁਲ। These are the terms which are popularized or ingrained into people's mind. Again perspective ਹੋ ਗਿਆ, ਉਹਨਾਂ ਨੇ perspective ਆਪਣੇ ਆਪ ਤੁਹਾਨੂੰ ਦਿੱਤਾ, ਇੱਕ perspective ਅਸੀਂ ਲੈ ਰਹੇ ਹਾਂ ਦੂਸਰੇ ਐਂਗਲ ਤੋਂ। ਸੋ ਜਿਹੜੀ ਤੁਸੀਂ ਕਹਿ ਰਹੇ ਹੋ ਨਾ ਵੀ ਲਾਫੁਲ ਸਟੇਟ ਹੈ, even lawful state also use the weapon of terror. Terror, ਬਿਲਕੁਲ। ਤੁਸੀਂ ਉਸ ਨੂੰ ਤੁਸੀਂ ਨਹੀਂ ਕਹੋਗੇ, ਕਿਉਂਕਿ ਤੁਹਾਡਾ ਜਿਹੜਾ ਹੈਜਮੋਨਿਕ ਸਿਸਟਮ ਹੈ, ਉਸ ਹੈਜਮੋਨਿਕ ਸਿਸਟਮ ਦੇ ਵਿੱਚ ਤੁਸੀਂ ਸਾਰੀ ਕਹਿੰਦੇ ਦੁਨੀਆ 'ਚ ਵੀ ਡੈਮੋਕ੍ਰੇਸੀ ਇਜ਼ ਦਾ ਬੈਸਟ ਮਾਡਲ, ਲੈ ਕੇ ਟਰੰਪ ਤੋਂ ਤੇ ਹੇਠਾਂ ਤੱਕ ਜੀ। ਤੇ ਜੇ ਕੋਈ ਉਹਦੇ 'ਚ ਡਾਈਗਰੇਸ਼ਨ ਹੁੰਦੀ ਹੈ, ਤੁਸੀਂ ਕਹਿੰਦੇ ਦਿਸ ਇਜ਼ ਡਾਈਗਰੇਸ਼ਨ, ਜਿੱਦਾਂ ਆਪਣੇ ਵੈਸਟ 'ਚ ਕਿਹਾ ਜਾਂਦਾ ਕਿ ਟਰੰਪ ਇਜ਼ ਅ ਡਾਈਗਰੇਸ਼ਨ, ਅਦਰਵਾਈਜ਼ ਅਮਰੀਕਨ ਸੋਸਾਇਟੀ ਇਜ਼ ਅ ਡੈਮੋਕ੍ਰੈਟਿਕ ਸੋਸਾਇਟੀ, ਜਾਂ ਇੰਗਲਿਸ਼ ਸੋਸਾਇਟੀ ਨੂੰ ਕਹਿੰਦੇ ਵੀ ਡੈਮੋਕ੍ਰੈਟਿਕ ਸੋਸਾਇਟੀ ਹੈ। ਪਰ ਉੱਥੇ ਜਦੋਂ ਕੋਈ ਜੇਰੇਮੀ ਕੋਰਬਨ ਆ ਜਾਂਦਾ ਤੇ ਵੈਨ ਹੀ ਟ੍ਰਾਂਸ ਸੋਸ਼ਲ ਰੈਡੀਕਲਿਜ਼ਮ ਈਵਨ ਵਿਦਨ ਦਾ ਸਿਸਟਮ, ਤੇ ਦੈਨ ਯੂ ਟਰਾਈ ਟੂ ਆਈਸੋਲੇਟ ਹਿਮ so that ਕਿ ਇਹਨੂੰ ਇੰਨਾ ਆਈਸੋਲੇਟ ਕਰ ਦਿਓ ਕਿ ਇਹ ਨਾ ਪਾਵਰ ਚੱਲੇ, ਬਿਕਾਜ਼ ਹੀ ਮੇ ਟੇਕ ਸਮ ਸਟੈਪਸ ਵਿਚ ਵਿਲ ਫੇਵਰ ਵਰਕਰਸ ਜੀ। ਸੋ ਉਹ ਡੈਮੋਕ੍ਰੇਸੀ ਜਿਹੜੀ ਹੈ ਆਪਣੇ ਆਪ ਦੇ ਵਿੱਚ ਇੱਕ ਲੈਵਲ ਤੇ ਹਿਪੋਕ੍ਰੇਸੀ ਵੀ ਹੈ। ਅੱਛਾ, ਉਹ ਹਿਪੋਕ੍ਰੇਸੀ ਵੀ ਹੈ ਕਿਉਂਕਿ ਯੂ ਕੀਪ ਇਨ ਪੀਪਲਸ ਮਾਈਂਡ ਕਿ ਕਲਾਸ ਰੂਲ ਦਾ ਰਹਿਣਾ ਚਾਹੀਦਾ। ਮਤਲਬ ਯੂ ਨੋ ਦ ਸੋਸ਼ਲ ਦ ਕੰਟਰੋਲ ਉਹਨਾਂ ਪਾਵਰਫੁਲ ਲੋਕਾਂ ਦੇ ਵਿੱਚ, ਜਿਹਨਾਂ ਕਾਰਪੋਰੇਟਸ ਕਹਿ ਲਓ, ਕੈਪੀਟਲਿਸਟ ਕਹਿ ਲਓ, ਉਹਨਾਂ ਦੇ ਹੱਥ 'ਚ ਰਹਿਣਾ ਚਾਹੀਦਾ। ਹਾਊਐਵਰ ਟ੍ਰਿਕਲ ਡਾਊਨ ਜਿਹੜੀ ਉਹਦੀ ਹੈਗੀ, ਉਹ ਟ੍ਰਿਕਲ ਡਾਊਨ ਹੈ ਜਿਹੜਾ, ਉਹ ਸਾਰੇ ਥੋੜ੍ਹੇ ਜਿਹੇ ਲੋਕਾਂ ਤੱਕ ਰਹਿੰਦਾ ਰਹਿਣਾ ਚਾਹੀਦਾ। ਬਟ ਦ ਹੋਲ social resources and natural resources should not be under the control of whole people.
ਹੋਲ ਪੀਪਲ ਮੀਨਸ ਕਿ ਤੁਹਾਡੇ ਜਿਹੜੇ ਸਾਰੇ ਮਜ਼ਦੂਰ, ਸਾਰੇ ਕਿਸਾਨ, ਲਾਰਜ ਨੰਬਰ ਆਫ ਪੀਪਲ ਦੇ ਕੰਟਰੋਲ ਜੀ, because once they control they will have equal distribution that you don't want. You want only Ambani, Adanis may have 250 ਕਮਰਿਆਂ ਦੇ ਘਰ ਉਹਨਾਂ ਦੇ। ਮਤਲਬ ਮੈਂ ਤਾਂ ਇੱਥੇ ਆ ਕੇ ਮੈਨੂੰ ਥੋੜ੍ਹਾ ਸ਼ੌਕਿੰਗ ਵੀ ਲੱਗਦਾ ਹੈ, ਬਟ ਕਿਉਂਕਿ ਉਹ ਮਿਡਲ ਕਲਾਸ ਤੱਕ ਟ੍ਰਿਕਲ ਡਾਊਨ ਕੀਤੀ ਹੋਈ ਹੈ। ਇੱਥੇ ਮੈਂ ਕੈਨੇਡਾ 'ਚ ਜੋ ਦੇਖਦਾ ਕਿ ਇੱਥੇ ਸਾਡੇ ਇੰਡੀਅਨਸ ਨੇ ਆ ਕੇ ਇੰਨੀਆਂ ਪ੍ਰੋਪਰਟੀਜ਼, ਮੈਨੂੰ ਕਿਸੇ ਬੰਦੇ ਬਾਰੇ ਇਹ ਪਤਾ ਲੱਗਦਾ ਉਹਦੀਆਂ ਅਮਰੀਕਾ 'ਚ ਇੰਨੀਆਂ ਪ੍ਰੋਪਰਟੀਆਂ ਖਰੀਦੀਆਂ ਹੋਈਆਂ ਉਹਦੀਆਂ, ਇੱਥੇ ਇੰਨੀਆਂ ਪ੍ਰੋਪਰਟੀਆਂ ਖਰੀਦੀਆਂ ਹੋਈਆਂ ਉਹਦੇ, ਇੰਨਾ ਸਭ ਕੁਛ। ਦਿਸ ਇਜ਼ ਮਿਡਲ ਕਲਾਸ, ਜਿਹੜੇ ਇੰਡੀਆ ਦੇ ਵਿੱਚ ਬਿਲਕੁਲ ਸਧਾਰਨ ਹਾਲਤ 'ਚ ਸੀਗੇ, ਇੱਥੇ ਵੀ ਆ ਕੇ ਮਜ਼ਦੂਰੀ ਕਰਦੇ ਰਹੇ ਕੁਛ ਚਿਰ, ਬਟ ਹੁਣ ਉਹਨਾਂ ਕੋਲੇ ਇੰਨਾ ਕੁਛ ਹੋ ਹੀ ਜਾ ਰਿਹਾ, ਵਿਚ ਮੀਨਸ ਕਿ ਯੂ ਆਰ ਕ੍ਰੀਏਟਿੰਗ ਏ ਸੋਸਾਇਟੀ ਵਿਚ ਇਜ਼ ਸੋ ਅਨਇਕੁਅਲ। ਹੁਣ ਵੀ ਤਾਂ ਇੱਥੇ ਕੋਈ ਜਿਹੜਾ ਨਵਾਂ ਸਟੂਡੈਂਟ ਆਉਂਦਾ ਹੈਗਾ, ਉਹ ਬੇਸਮੈਂਟ ਦੇ ਵਿੱਚ ਇੱਕ ਕਮਰਾ ਜਿਹਾ ਰਹਿ ਕੇ ਆਪਣਾ ਸ਼ੁਰੂ ਕਰਦਾ ਹੈਗਾ, ਬਟ ਦੈਨ ਯੂ ਵਾਂਟ ਸਿਸਟਮ ਟੂ ਬੀ ਸੱਚ ਕਿ ਸ਼ੁਰੂਆਤ ਇੱਥੋਂ ਕਰ ਲੈ, ਇਹਨੂੰ ਜੋ ਓਪਰਚੁਨਿਟੀਜ਼ ਇੰਨੀਆਂ ਦੇ ਲਓ ਕਿ ਕਰ ਲੈ ਫਿਰ ਸਾਰਾ। ਬਟ ਸਪੋਜ਼ ਮੈਂ ਇਹ ਗੱਲ ਕਹਿਣਾ, ਕੈਨੇਡਾ ਦੇ ਕੰਟੈਕਸਟ 'ਚ ਕਹਿਣਾ ਕਿ ਜੇ ਸਾਰੀ ਕੈਨੇਡੀਅਨ ਜਿਹੜੀ ਇੰਨੀ ਪ੍ਰੋਪਰਟੀ ਹੈ, ਇੰਨੀ ਖੁਸ਼ਹਾਲੀ ਹੈ, ਤੇ ਜੇ ਇੱਥੋਂ ਦੇ ਜੇ 38 ਮਿਲੀਅਨ ਲੋਕ ਨੇ ਜਾਂ 40 ਮਿਲੀਅਨ ਲੋਕ ਨੇ, ਸਾਰਿਆਂ 'ਚ ਇਕੁਅਲੀ ਡਿਸਟਰੀਬਿਊਟ ਹੋ ਜਾਏ, ਤੇ ਹਾਊ ਮਚ ਯੂ ਹੈਵ, ਤੁਹਾਡਾ ਜਿਹੜਾ ਹੈਗਾ 3 ਕਮਰੇ ਦਾ ਘਰ ਰਹਿ ਜਾਊਗਾ। ਜੇ ਹੁਣ ਤਾਂ 7 ਕਮਰੇ ਦਾ ਘਰ ਲੈ ਕੇ ਬੈਠੇ ਹੋਏ ਹੋ, ਜਦ ਤਾਂ ਕਈ ਘਰ ਲੈ ਕੇ ਬੈਠੇ ਹੋਏ ਹੋ, ਤਾਂ ਯੂ ਮੇ ਬੀ ਹੈਵਿੰਗ ਜਸਟ 1 ਹਾਊਸ, ਬਟ ਦੈਟ ਵਿਲ ਆਲਸੋ ਬੀ ਕੰਫਰਟੇਬਲ। ਇਹ ਨਹੀਂ ਕਿ ਕੰਫਰਟੇਬਲ ਨਹੀਂ ਹੋਣਾ, ਯੂ ਵਿਲ ਹੈਵ ਕੰਫਰਟਸ whatever you need, but then it will be comforts of all. ਇਹ ਸੁਣਨ ਨੂੰ ਬਹੁਤ ਸੋਹਣਾ ਲੱਗਦਾ, ਪਰ ਇਹ ਪ੍ਰੈਕਟੀਕਲੀ ਪੋਸੀਬਲ ਹੋ ਸਕਦਾ ਜਾਂ ਨਹੀਂ ਹੋ ਸਕਦਾ, ਇਹ ਸਵਾਲ ਹਮੇਸ਼ਾ ਹੀ ਖੜੇ ਰਹਿੰਦੇ ਆ। ਇੰਨੇ ਸਾਲਾਂ ਤੋਂ ਇੰਡੀਆ ਦੇ ਵਿੱਚ ਵੀ ਬਹੁਤ ਜਿਹੜੇ ਸੋਸ਼ਲਿਸਟ ਸੋਚ ਵਾਲੇ ਲੋਕ ਆ, ਲਗਾਤਾਰ ਉਹ ਗੱਲ ਕਰਦੇ ਆਉਂਦੇ ਆ, ਪਰ ਬੜੀ ਹੈਰਾਨੀ ਹੁੰਦੀ ਹੈ ਡਾਕਟਰ ਚਮਨ ਲਾਲ ਕਿ ਵੀ ਉਹ ਪੋਸੀਬਲ ਕਿਉਂ ਨਹੀਂ ਹੋ ਸਕਿਆ। ਈਵਨ ਜਿਹੜੇ ਸੋਸ਼ਲਿਸਟ ਸੋਚ ਵਾਲੇ ਲੋਕ ਆ, ਕਮਿਊਨਿਸਟ ਲੋਕ ਹੈਗੇ ਆ, ਉਹਨਾਂ ਦੀਆਂ ਕਿੰਨੀਆਂ ਡਿਵੀਜ਼ਨਸ ਹੋਈਆਂ, ਕਿੰਨੀਆਂ ਵੰਡੀਆਂ ਹੋਈਆਂ। ਜਿੰਨੇ ਵੀ ਇੱਥੇ ਲੋਕ ਆਉਂਦੇ ਆ, ਉਹਨਾਂ ਕੋਲੋਂ ਹਰ ਵਾਰੀ ਮੈਂ ਇਹ ਪੁੱਛਣ ਦੀ ਕੋਸ਼ਿਸ਼ ਕਰਦੀ ਹਾਂ ਕਿ ਸੁਪਨਾ ਤਾਂ ਬਹੁਤ ਸੋਹਣਾ ਜਿਹੜਾ ਤੁਸੀਂ ਲੈਂਦੇ ਹੋ, ਬਹੁਤ ਸੋਹਣਾ ਸੁਪਨਾ ਸਿਰਜਦੇ ਹੋ, ਫਿਰ ਇਹਦੇ ਨੇੜੇ ਕਿਉਂ ਨਹੀਂ ਆਪਾਂ ਹੁੰਦੇ? ਯੈਸ, ਦਿਸ ਅ ਰੀਅਲ ਕੁਐਸਚਨ ਐਂਡ ਰੀਅਲ ਇਸ਼ੂ ਆਲਸੋ। ਦੇਖੋ, ਮਤਲਬ ਮਾਰਕਸ ਨੇ ਜਿਹੜੀ ਸੋਸਾਇਟੀ ਕਨਸੀਵ ਕੀਤੀ ਸੀ, ਮਾਰਕਸ ਸਟਾਰਟਡ ਕਿ ਇਹ ਜਿਹੜੀ ਨੇਚਰ ਤੇ ਹਿਊਮਨ ਸੋਸਾਇਟੀ ਪੈਦਾ ਹੋਈ ਹੈ, that was originally a classless society. There were no classes. ਜਿਹੜਾ ਸਾਡਾ ਐਂਸ਼ੀਅੰਟ ਮੈਨ ਹੈ ਜੀ, ਉਹ ਐਂਸ਼ੀਅੰਟ ਮੈਨ ਸਾਰੇ ਉਸ ਵੇਲੇ ਕੋਈ ਸੋਸ਼ਲ ਰਿਸੋਰਸਿਸ ਹੈ ਨਹੀਂ ਸੀਗੇ, ਓਨਲੀ ਦੇਰ ਵਰ ਨੈਚੁਰਲ ਰਿਸੋਰਸਿਸ। ਉਹ ਨੈਚੁਰਲ ਰਿਸੋਰਸਿਸ ਕੋਈ ਵੀ ਬੰਦਾ ਕਿਤੇ ਵੀ ਕੋਈ ਫਲ ਖਾ ਸਕਦਾ ਸੀ, ਕੁਛ ਵੀ ਖਾ ਸਕਦਾ ਸੀ, ਤੇ ਜੇ ਉਹ ਜ਼ਿਆਦਾ ਤਾਕਤਵਰ ਸੀ ਤਾਂ ਜਾਨਵਰ ਮਾਰ ਕੇ ਖਾ ਸਕਦਾ ਸੀਗਾ, ਤੇ ਜਾਨਵਰ ਮਾਰ ਕੇ ਖਾ ਸਕਦਾ ਸੀਗਾ, ਤੇ ਵਿਚ ਮੀਨਸ ਕਿ ਇਹ ਨਹੀਂ ਸੀਗਾ ਫਰਕ ਕਿ ਇੱਕ ਬੰਦਾ ਖਾਊਗਾ ਤੇ ਦੂਸਰਾ ਬੰਦਾ ਉਹਦੇ ਮੂੰਹ ਵੱਲ ਦੇਖੂਗਾ ਕਿ ਮੈਨੂੰ ਕਦੋਂ ਕੁਛ ਮਿਲੂਗਾ, ਕਿਉਂਕਿ ਨੇਚਰ ਵਾਜ਼ ਫॉर ਐਵਰੀ ਮੈਨ। ਨਾਓ ਹਾਊ ਦੇ ਸੈਡ ਕਿ ਸਲੋਲੀ ਐਂਡ ਸਲੋਲੀ ਕਲਚਰ ਡਿਵੈਲਪਮੈਂਟ ਜਾਂ ਕਲਾਸ ਰੂਲ ਡਿਵੈਲਪਮੈਂਟ ਹੋਇਆ। ਕਲਾਸ ਰੂਲ ਨੂੰ ਐਕਚੁਅਲੀ ਹਿਸਟੋਰੀਕਲੀ ਇਨ ਏ ਵੇ ਮਾਰਕਸ ਨੇ ਕਰੈਕਟ ਵੀ ਮੰਨਿਆ ਹੋਇਆ। ਕਰੈਕਟ ਇਨ ਦ ਸੈਂਸ ਕਿ ਇਹ ਜੇ ਨਾ ਹੁੰਦਾ ਤੇ ਹਿਊਮਨ ਸਿਵਲਾਈਜੇਸ਼ਨ ਨੇ ਗਰੋ ਨਹੀਂ ਸੀ ਕਰਨਾ। ਉੱਥੇ ਐਂਸ਼ੀਅੰਟ ਜਿਵੇਂ ਬਾਕੀ ਪਸ਼ੂ ਜ਼ਿੰਦਗੀ ਜਿਉਂਦੇ ਨੇ, ਤੇ ਉਹ ਜ਼ਿੰਦਗੀ ਉਹਨੇ ਜਿਉਂਦੇ ਰਹਿਣਾ ਸੀਗਾ। ਆਪਣਾ ਜੰਗਲ 'ਚ ਰਹਿੰਦਾ, ਸ਼ਿਕਾਰ ਕਰਦਾ, ਖਾਂਦਾ, ਨੰਗੇ ਰਹਿੰਦਾ, ਕੱਪੜੇ ਕੁਪੜੇ ਨਹੀਂ ਸੀ ਪਾਉਣੇ ਉਹਨੇ, ਤੇ ਉਹ ਜਿਸ ਤਰ੍ਹਾਂ ਦੂਸਰੇ ਰਹਿੰਦੇ ਨੇ ਪਸ਼ੂ, ਤੇ ਦੇ ਵੁੱਡ ਹੈਵ ਲਿਵਡ ਲਾਈਕ ਦੈਟ। ਸੋ ਦੈਟ ਵਾਜ਼ ਆਲਸੋ ਨਾਟ ਏ ਆਈਡੀਅਲ ਸੋਸਾਇਟੀ। ਜੇ ਤੁਸੀਂ ਹਿਊਮਨ ਸੋਸਾਇਟੀ ਦੀ ਗੱਲ ਕਰਦੇ ਹੋ, ਹਿਊਮਨ ਨੂੰ ਐਡਵਾਂਸਡ ਸਮਝਦੇ ਹੋ, ਤੇ ਦੈਟ ਵੇ ਕਲਾਸ ਸੋਸਾਇਟੀ ਬਿਕੇਮ ਦ ਇਨ ਏ ਵੇ ਏ ਪ੍ਰੋਸੈਸ। ਬਟ ਉਹ ਕਹਿੰਦੇ ਸੀ ਵੀ ਇਹ ਪ੍ਰੋਸੈਸ ਨੂੰ ਵਾਪਸ ਉੱਥੇ ਜਾਣਾ ਚਾਹੀਦਾ। ਅੱਛਾ, ਕਿ ਆਫਟਰ ਗੋਇੰਗ ਥਰੂ ਦਾ ਹੋਲ ਗਰੋਥ, ਹੋਲ ਡਿਵੈਲਪਮੈਂਟ, ਇੰਨੀ ਜ਼ਿਆਦਾ ਬੰਦਾ ਪ੍ਰੋਡਕਸ਼ਨ ਕਰ ਸਕਦਾ, ਇੰਨੀ ਪ੍ਰੋਡਕਸ਼ਨ ਕਰ ਸਕਦਾ ਕਿ ਉਸ ਤੋਂ ਬਾਅਦ ਫॉर ਟੋਟਲ ਹਿਊਮੈਨਿਟੀ ਕਿ ਹਫਤੇ 'ਚ ਜਾਂ ਦਿਨ 'ਚ 3 ਜਾਂ 4 ਘੰਟੇ ਕੰਮ ਕਰਕੇ, ਹਫਤੇ 'ਚ 3 ਦਿਨ ਕੰਮ ਕਰਕੇ, ਫॉर all other hours a human race can enjoy everything। ਉਹ ਤਾਂ ਇਸ ਤਰ੍ਹਾਂ ਦੀ ਚੀਜ਼ਾਂ ਵੀ ਉਹਨਾਂ ਨੇ ਕੀਤੀਆਂ ਹੋਈਆਂ ਕਿ ਤੁਸੀਂ ਕੁਛ ਟਾਈਮ ਸ਼ਿਕਾਰ ਕਰਨ ਜਾ ਰਹੇ ਹੋ, ਕੁਛ ਟਾਈਮ ਖੇਡ ਰਹੇ ਹੋ, ਕੁਛ ਟਾਈਮ ਥੀਏਟਰ ਦੇਖ ਰਹੇ ਹੋ, ਸਿਨੇਮਾ ਦੇਖ ਰਹੇ ਹੋ, ਮਿਊਜ਼ਿਕ ਸੁਣ ਰਹੇ ਹੋ, ਐਂਡ ਯੂ ਨੋ ਫਰੋਮ ਚਾਈਲਡ ਤੋਂ ਲੈ ਕੇ ਓਲਡ ਏਜ ਤੱਕ ਯੂ ਹੈਵ ਆਲ ਯੂ ਨੋ ਕੰਫਰਟਸ, ਆਲ ਕਾਈਂਡ ਆਫ ਥਿੰਗਸ, ਹੈਪੀਨੈਸ, ਜੋਏ। ਪਰ ਉਹ ਜਿਹੜਾ ਪ੍ਰੋਸੈਸ ਹੈ ਉਹ ਬਹੁਤ ਸਰਕੂਲਰ,
ਮਤਲਬ ਇਹ ਨਹੀਂ ਹੈ ਗੱਲ ਕਿ ਦਿਸ ਇਜ਼ ਨਾਟ ਪੋਸੀਬਲ। ਅੱਛਾ, ਦਿਸ ਇਜ਼ ਪੋਸੀਬਲ ਐਂਡ ਮੇ ਬੀ ਜੇ ਨਾ ਡਿਸਟਰੋਏ ਹੋਈ ਵਾਰਸ ਕਰਕੇ ਸੋਸਾਇਟੀ ਤਾਂ ਮੇ ਬੀ ਆਫਟਰ 1000 ਈਅਰ ਔਰ ਮੇ ਬੀ ਆਫਟਰ 500 ਈਅਰ। ਸੋ ਇੱਕ ਦਿਨ ਪੁੱਠਾ ਗੇੜ ਚੱਲੂਗਾ ਦੁਬਾਰਾ, ਉਹ ਕਲਾਸ ਇਹ ਐਸ ਐਕਚੁਅਲੀ ਸੋਸਾਇਟੀ ਸਿੱਧਾ ਆਊਗੀ। ਗੇੜ, ਇਹ ਐਕਚੁਅਲੀ ਸਿੱਧਾ ਗੇੜ ਹੈ। ਇਹ ਸਿੱਧਾ ਗੇੜ ਜਿਹੜਾ ਚੱਲ ਰਿਹਾ ਸੀਗਾ ਉਹ ਇਹਨੂੰ ਕਹਿਣਾ ਚਾਹੀਦਾ ਕਿ ਉਹਦੇ 'ਚ ਰੁਕਾਵਟਾਂ ਪਾਈਆਂ ਹੋਈਆਂ ਨੇ। ਅੱਛਾ, ਮਤਲਬ ਉਹ 'ਚ ਰੁਕਾਵਟਾਂ ਪਾਈਆਂ ਹੋਣੀਆਂ। ਇਹ ਸਿੱਧਾ ਗੇੜ ਚੱਲ ਰਿਹਾ ਸੀਗਾ। 1970 ਦਾ ਜਿਹੜਾ ਰਸ਼ੀਅਨ ਰੈਵੋਲੂਸ਼ਨ ਸੀਗਾ, ਜਿਹੜੀ ਸੋਵੀਅਤ ਯੂਨੀਅਨ ਬਣੀ ਔਰ ਜਿਹਨੇ 50 ਸਾਲ ਤੱਕ ਲੋਕਾਂ ਨੂੰ ਉਹ ਚੀਜ਼ ਰਿਐਲਿਟੀ ਦੇ ਵਿੱਚ ਦਿਖਾਤੀ ਕਿ ਇਹ ਗੁੱਡ ਸੋਸ਼ਲ ਇਕੁਅਲ ਸੋਸਾਇਟੀ ਇਜ਼ ਪੋਸੀਬਲ। ਇਟ ਇਜ਼ ਪੋਸੀਬਲ, ਸਮਥਿੰਗ ਲਾਈਕ ਦੈਟ। ਸੋ ਵਿਚ ਮੀਨਸ ਕਿ ਇੱਕ ਆਸ ਦੀ ਕਿਰਨ ਜਗਾਈ ਹੋਈ ਸੀਗੀ ਕਿ ਮੈਂ ਇਹ ਕਰ ਸਕਦਾ, ਯੂ ਕੈਨ ਡੂ ਦਿਟ, ਬਟ ਦੈਟ ਵਾਜ਼ ਏ ਕਾਈਂਡ ਆਫ ਐਬਸਟਰੈਕਟ ਕਾਈਂਡ ਆਫ ਥਿੰਗ। ਬਟ ਕੌਨਕਰੀਟਲੀ ਰਸ਼ੀਆ ਨੇ ਪਹਿਲੇ 40-50 ਸਾਲ ਦੇ ਵਿੱਚ ਔਰ ਬਾਅਦ ਦੇ ਵਿੱਚ ਚਾਈਨਾ ਨੇ, ਕਿਊਬਾ ਨੇ, ਵੀਅਤਨਾਮ ਨੇ ਇਹ ਦਿਖਾਇਆ ਹੈ ਕਿ ਐਨ ਇਕੁਅਲ ਸੋਸਾਇਟੀ ਇਜ਼ ਪੋਸੀਬਲ। ਦੇਖੋ ਮੈਂ ਹੁਣ ਇਹਨੂੰ ਗੱਲ ਨੂੰ ਸੰਖੇਪ ਕਰਾਂ ਕਿ ਆਪਣੇ ਚਲੋ ਬਹੁਤ ਦਿਲਚਸਪ ਗੱਲ। ਰੋਜ਼ਾ ਲਗਜ਼ਮਬਰਗ ਜਿਹੜੀ ਬਹੁਤ ਜਰਮਨ ਮਸ਼ਹੂਰ ਕਮਿਊਨਿਸਟ ਸੀਗੀ ਔਰ ਜਿਹਦਾ ਮਤਲਬ ਜਿਹਨੂੰ ਕਤਲ ਕੀਤਾ ਗਿਆ ਸੀ ਜਰਮਨ ਪਾਵਰਸ ਵੱਲੋਂ, ਐਂਡ ਸ਼ੀ ਵਾਜ਼ ਅ ਵੈਰੀ ਕੰਪੀਟੈਂਟ, ਜਿਹੜਾ ਕਹਿੰਦੇ ਨੇ ਕਿ ਔਰਤਾਂ ਕਿਤੇ ਨਹੀਂ ਕਮਿਊਨਿਜ਼ਮ ਦੇ ਵਿੱਚ, ਤੇ ਸ਼ੀ ਵਾਜ਼ ਦ ਵਨ ਹੂ ਵਾਜ਼ ਇਕੁਅਲ ਟੂ ਲੈਨਿਨ ਜੀ। ਸੋ ਉਸਨੇ ਉਸ ਵੇਲੇ ਕਲਕਾਈ ਸੀ ਬਾਰਬਰਿਜ਼ਮ ਔਰ ਸੋਸ਼ਲਿਜ਼ਮ। ਸੋ ਜਿਹੜੀ ਸੋਸਾਇਟੀ ਦੇ ਜਿਸ ਸਟੇਜ ਤੇ ਆਪਾਂ ਖੜੇ ਹਾਂ ਉਹ ਸੋਸਾਇਟੀ ਦੇ ਉਸ ਸਟੇਜ ਤੇ ਜਾਂ ਤੇ ਬਾਰਬਰਿਜ਼ਮ ਇਜ਼ ਦ ਐਂਡ ਆਫ ਦਿਸ ਸੋਸਾਇਟੀ ਔਰ you have to advance to the socialism ਜੀ। ਮਤਲਬ unless you achieve socialism ਇਹ ਹਮੇਸ਼ਾ ਚਾਂਸਸ ਨੇ ਕਿ ਸੋਸਾਇਟੀ ਨੇ ਪਿੱਛੇ ਵੱਲ ਨੂੰ ਬਾਰਬਰਿਜ਼ਮ ਵੱਲ ਨੂੰ ਜਾਣਾ। ਇਹ ਜਦੋਂ ਸੋਵੀਅਤ ਰੈਵੋਲੂਸ਼ਨ, ਚਾਈਨੀਜ਼ ਰੈਵੋਲੂਸ਼ਨ ਇਹ ਸਾਰੇ ਬੈਕ ਟਰੈਕ ਕਰਨ ਲੱਗੇ, ਸੋਵੀਅਤ ਯੂਨੀਅਨ ਖਿੰਡ ਗਿਆ, ਤਾਂ ਉਸ ਤੋਂ ਬਾਅਦ ਫਿਰ ਉਹ ਪਿੱਛੇ ਨੂੰ ਮੁੜਨਾ ਸ਼ੁਰੂ ਹੋਈ ਹੈ ਸੋਸਾਇਟੀ। ਇਹ ਬਾਰਬਰਿਜ਼ਮ ਵੱਲ ਨੂੰ ਜਾ ਰਹੀ ਹੈ। ਇਸ ਵੇਲੇ ਬਾਰਬਰਿਜ਼ਮ ਦੀਆਂ ਹਾਲਤਾਂ ਬਹੁਤ ਜ਼ਿਆਦਾ ਨੇ ਔਰ ਸੋਸ਼ਲਿਜ਼ਮ ਦੀਆਂ ਹਾਲਤਾਂ ਬਹੁਤ ਘੱਟ ਨੇ। ਜੇ ਤਾਂ ਸੋਸਾਇਟੀ ਇਹ ਸਰਵਾਈਵ ਕਰ ਗਈ ਪੀਰੀਅਡ, ਤੇ ਜਿਵੇਂ ਕਹਿੰਦੇ ਹੁੰਦੇ ਨਾ ਕਿ ਮੈਨੂੰ ਥਰਡ ਵਰਲਡ ਵਾਰ ਦਾ ਤਾਂ ਨਹੀਂ ਪਤਾ, ਕੋਈ ਕਹਿੰਦਾ ਹੁੰਦਾ ਕਿ ਜੇ ਥਰਡ ਵਰਲਡ ਵਾਰ ਹੋਈ ਤਾਂ ਕੀ ਹੋਊਗਾ, ਸੈਕੰਡ ਵਰਲਡ ਵਾਰ 'ਚ ਇੰਨਾ ਨੁਕਸਾਨ ਹੋਇਆ, ਫਸਟ ਵਰਲਡ ਵਾਰ 'ਚ ਇੰਨਾ ਨੁਕਸਾਨ ਹੋਇਆ, ਤੇ ਥਰਡ ਵਰਲਡ ਵਾਰ 'ਚ ਕਿੰਨਾ ਨੁਕਸਾਨ ਹੋਊਗਾ। ਤੇ ਉਹ ਬੰਦੇ ਨੇ ਜਿਹੜੇ ਜਵਾਬ ਦਿੰਦੇ ਨੇ ਵਿਚ ਇਜ਼ ਕੁਛ ਮਜ਼ਾਕ ਦੇ ਵਿੱਚ ਬਟ ਰਿਐਲਿਟੀ। ਮੈਂ ਕਹਿੰਦਾ ਮੈਨੂੰ ਥਰਡ ਵਰਲਡ ਵਾਰ ਦੇ ਰਿਜ਼ਲਟ ਬਾਰੇ ਤਾਂ ਨਹੀਂ ਪਤਾ, ਪਰ ਮੈਂ ਇਹ ਕਹਿ ਸਕਦਾ ਕਿ ਜੇ ਚੌਥੀ ਵਰਲਡ ਵਾਰ ਲੱਗੀ ਤਾਂ ਉਹ ਪੱਥਰਾਂ ਨਾਲ ਲੜੀ ਜਾਊਗੀ, ਵਿਚ ਮੀਨਸ ਦਾ ਹੋਲ ਹਿਊਮੈਨਿਟੀ ਵਿਲ ਬੀ ਡਿਸਟਰੋਇਡ ਇਨ ਥਰਡ ਵਰਲਡ। ਤੇ ਹਾਲਤਾਂ ਉਧਰਲੇ ਪਾਸੇ ਨੂੰ ਜਾ ਰਹੀਆਂ ਨੇ ਕਿ ਜੇ ਥਰਡ ਵਰਲਡ ਵਾਰ ਨੂੰ ਚਲੀ ਜਾਂਦੀਆਂ ਰਸ਼ੀਆ ਯੂਕਰੇਨ ਦੀਆਂ ਹਾਲਤਾਂ ਨੇ ਜਿਹੜੀਆਂ, ਨਾਟੋ ਜਿਸ ਤਰ੍ਹਾਂ ਪੁਸ਼ਿੰਗ ਟੂਵਰਡ ਦੈਟ, ਐਂਡ ਦੈਟ ਵਿਲ ਲੀਡ ਟੂ ਸੱਚ ਥਿੰਗ ਵੇਅਰ ਬਾਰਬਰਿਜ਼ਮ ਵਿਲ ਐਂਡ ਦਿਸ ਵਰਲਡ। ਜਦੋਂ ਹੁਣ ਤੁਸੀਂ ਇਹ ਗੱਲ ਕਰ ਰਹੇ ਹੋ, ਤੁਸੀਂ ਓਵਰਆਲ ਵਰਲਡ ਦੀ ਸੈਂਸ ਦੇ ਵਿੱਚ ਗੱਲ ਕਰ ਰਹੇ ਹੋ, ਵਰਲਡ ਪੂਰੇ ਨੂੰ ਪਰਸਪੈਕਟਿਵ 'ਚ ਲੈ ਕੇ ਗੱਲ ਕਰ ਰਹੇ ਹੋ, ਜਾਂ ਤੁਸੀਂ ਇੰਡੀਆ ਬਾਰੇ, ਹਿੰਦੁਸਤਾਨ ਬਾਰੇ? ਇੰਡੀਆ ਇਜ਼ ਪਾਰਟ ਆਫ ਦੈਟ। ਜਿਹੜੀ ਬਾਰਬੈਰਿਕ ਕੰਡੀਸ਼ਨਾਂ ਪੈਦਾ ਹੋ ਰਹੀਆਂ ਨੇ ਉਹ ਇੰਡੀਆ ਵਿੱਚ ਸ਼ਾਮਿਲ ਹੈ। ਸੋ ਹੋਲ ਵਰਲਡ ਇਸ ਵੇਲੇ ਬਹੁਤ ਥੋੜ੍ਹੀ ਕੰਟਰੀਜ਼ ਨੇ ਜਿਹੜੀਆਂ ਬਾਰਬਰਿਜ਼ਮ ਵਾਲੇ ਪਾਸੇ ਨੂੰ ਨਹੀਂ ਵਧ ਰਹੀਆਂ, ਸਟਾਰਟਿੰਗ ਫਰੋਮ ਅਮਰੀਕਾ। ਅਮਰੀਕਾ ਇਟਸੈਲਫ ਇਜ਼ ਲੀਡਿੰਗ ਟੂ ਬਾਰਬਰਿਜ਼ਮ, ਯੂਰਪ ਇਟਸੈਲਫ ਇਜ਼ ਲੀਡਿੰਗ ਟੂ ਬਾਰਬਰਿਜ਼ਮ। ਨਾਟੋ ਜਿਹੜੀ ਪਾਵਰ ਹੈ, ਨਾਟੋ ਇਜ਼ ਅ ਬਾਰਬੈਰਿਕ ਪਾਵਰ। ਮਤਲਬ ਆਈ ਡੋਂਟ ਸੇ ਕਿ ਨਾਟੋ ਬੜੀ ਕੋਈ ਚੰਗੀ ਚੀਜ਼ ਹੈ। ਨਾਟੋ ਇਜ਼ ਸੱਚ ਪਾਵਰ ਵਿਚ ਇਜ਼ ਔਨ ਦਾ ਪਾਥ ਟੂ ਡਿਸਟਰਕਸ਼ਨ। ਤਾਂ ਇੰਡੀਆ ਦੇ ਵਿੱਚ ਵੀ ਇਹੋ ਜਿਹੇ ਹਾਲਾਤ ਨੇ, ਹੋਰ ਮੁਲਕਾਂ 'ਚ ਵੀ, ਪਾਕਿਸਤਾਨ ਵਗੈਰਾ 'ਚ ਸਾਰੇ 'ਚ ਇਹੋ ਜਿਹੇ ਹਾਲਾਤ ਨੇ। ਉਹ ਹਾਲਾਤ ਇਹੋ ਜਿਹੇ ਬਣੇ ਹੋਏ ਨੇ ਕਿ more countries are moving toward barbarism, including India. However, ਇਹ ਜੇ ਬਚ ਗਏ, ਇਸ ਸਟੇਜ 'ਚੋਂ ਲੰਘ ਗਏ, ਰੈਜ਼ਿਸਟੈਂਸ ਹੋ ਗਈ ਲੋਕਾਂ ਦੀ, and they could survive, ਤੇ ਉਹਦੇ 'ਚ ਮੈਂ ਕਹਿ ਸਕਦਾ, ਮੈਂ ਤਾਂ ਨਹੀਂ ਹੋਣਾ ਹੈਗਾ, ਬਟ ਆਈ ਕੈਨ ਸੇ ਕਿ ਆਫਟਰ 500 ਈਅਰ ਸਾਡੀ ਥਰਡ ਫੋਰਥ ਜਨਰੇਸ਼ਨ। ਇੱਕ ਮਾਮੂਲੀ ਜਿਹੀ ਮੈਂ ਉਦਾਹਰਨ ਦੇ ਦਿੰਦਾ ਕਿ ਪ੍ਰੋਡਕਸ਼ਨ ਦੀ ਤਾਕਤ ਕਿੰਨੀ ਹੈ। ਇਹ ਸਾਰੇ ਮੁਲਕ, ਕੈਨੇਡਾ ਤਾਂ ਚਲੋ ਬਾਅਦ ਦੀ ਗੱਲ ਹੈ, ਮੌਰੀਸ਼ੀਅਸ, ਫਿਜੀ, ਟ੍ਰਿਨਿਡਾਡ ਐਂਡ ਟੋਬਾਗੋ, ਇਹ ਸਾਰੇ ਛੋਟੇ ਛੋਟੇ ਮੁਲਕ ਸੀਗੇ ਜਿੱਥੇ ਸਲੇਵਸ ਲਿਆ ਕੇ ਸਲੇਵਰੀਜ਼ ਤੋਂ ਕੰਮ ਲਿਆ ਜਾਂਦਾ ਸੀਗਾ। ਫਿਰ ਸਲੇਵਰੀ ਖਤਮ ਹੋ ਗਈ 1934 ਦੇ ਵਿੱਚ ਅੰਡਰ ਲਾਅ, ਤੇ ਫਿਰ ਇਹਨਾਂ ਨੂੰ ਇਮੀਗ੍ਰੈਂਟ ਲੇਬਰ ਲਿਆਉਣੇ ਪਏ, ਜਿਸ ਤਰ੍ਹਾਂ ਇੰਡੀਆ ਤੋਂ ਸਾਡੇ ਲੋਕ ਆਏ ਨੇ। ਮੈਂ ਕਹਿੰਦਾ ਦੱਸ ਸਕਦਾ ਤੁਹਾਨੂੰ ਕਿ ਟ੍ਰਿਨਿਡਾਡ ਹੋਵੇ ਚਾਹੇ ਮੌਰੀਸ਼ੀਅਸ ਹੋਵੇ, ਮੈਂ ਸਾਰੇ ਮੁਲਕਾਂ 'ਚ ਘੁੰਮਿਆ ਵੀ ਹੋਇਆ, ਤਾਂ ਉੱਥੇ ਜਿਹੜੇ ਲੋਕ 18 ਘੰਟੇ ਕੰਮ ਕਰਨ ਵਾਲੇ ਸੈਮੀ ਸਲੇਵ ਆਏ ਸੀਗੇ, ਅੱਜ ਉਹਨਾਂ ਦੀ ਤੀਜੀ ਜਾਂ ਚੌਥੀ ਜਨਰੇਸ਼ਨ ਉੱਥੋਂ ਦੀ ਪ੍ਰਾਈਮ ਮਿਨਿਸਟਰ। ਜਿਵੇਂ ਇੱਥੇ ਕੈਨੇਡਾ 'ਚ ਲੋਕ ਇੰਨੇ ਜ਼ਿਆਦਾ ਖੁਸ਼ਹਾਲੀ ਹਾਸਲ ਕੀਤੀ ਹੈ, ਉਸੇ ਤਰੀਕੇ ਨਾਲ ਉਹਨਾਂ ਦੀ ਚੌਥੀ ਜਨਰੇਸ਼ਨ ਇਸ ਵੇਲੇ ਦੇ ਆਰ ਸੋ ਰਿਚ ਪੀਪਲ। ਇਹ ਤਾਂ ਚਲੋ ਇੱਕ ਕੈਪੀਟਲਿਸਟ ਮੋਡ 'ਚ ਹੀ ਇੰਨੀ ਗਰੋ ਕਰ ਗਏ,
But if you have a socialism kind of thing, they can say that 500 years from now, if people will be sensible and people will be, knowledge-based society, they will themselves see that capitalism to lena ki hai. Let us have a good life for everyone. So that hopefully, and I believe कि जाएगी society उधर ਨੂੰ ਜੇ survive ਕਰ ਗਈ ਤਾਂ। ਡਾਕਟਰ ਚਮਨ ਲਾਲ ਜੀ, ਵਿੱਚ ਤੁਸੀਂ ਥੋੜ੍ਹੀ ਜਿਹੀ ਜ਼ਿਕਰ ਕੀਤਾ ਸੀ ਅੰਗਰੇਜ਼ਾਂ ਦੇ ਸਮੇਂ ਦੀ ਗੱਲ ਕਰਕੇ, ਜਿਹੜਾ ਨੈਸ਼ਨਲਿਸਟ ਕੌਣ ਆ, ਉਹਨਾਂ ਦੇ ਐਂਗਲ ਤੋਂ ਉਹ ਵਿਅਕਤੀ ਨੈਸ਼ਨਲਿਸਟ ਹੋ ਸਕਦਾ, ਸਾਡੇ ਐਂਗਲ ਤੋਂ ਉਹ ਇੱਕ ਹੀਰੋ ਹੋ ਸਕਦਾ। ਹੁਣ ਇੰਡੀਆ ਦੇ ਵਿੱਚ ਇਸ ਤਰ੍ਹਾਂ ਦੀ ਸਿਚੁਏਸ਼ਨ ਬਣੀ ਹੋਈ ਹੈ ਜਿੱਥੇ ਰੋਜ਼-ਰੋਜ਼ ਅਸੀਂ ਗੱਲ ਸੁਣਦੇ ਹਾਂ ਕਿ ਉੱਥੇ ਹਿੰਦੂ ਰਾਸ਼ਟਰਵਾਦ ਸਥਾਪਿਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਾਂ ਐਂਟੀ ਨੈਸ਼ਨਲਸ ਉਹਨਾਂ ਲੋਕਾਂ ਨੂੰ ਸਮਝਿਆ ਜਾ ਰਿਹਾ ਜਿਹੜੇ ਆਪਣੇ ਆਪ ਨੂੰ ਸੈਕੂਲਰ ਦੱਸਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ, ਉਹਨਾਂ ਲੋਕਾਂ ਦੇ ਲਈ ਕੋਈ ਥਾਂ ਨਹੀਂ ਰਹੀ। ਇਹ ਕਿਸ ਕਿਸਮ ਦਾ ਰਾਸ਼ਟਰਵਾਦ ਹੈ ਜਿਹੜਾ ਇਸ ਵੇਲੇ ਉੱਥੇ ਫੈਲ ਰਿਹਾ? ਕਿਹਨਾਂ ਲੋਕਾਂ ਦੇ ਇਹ ਪੱਖ ਦੇ ਵਿੱਚ ਆ, ਕਿਹਦੇ ਵਿਰੋਧ ਦੇ ਵਿੱਚ ਆ? ਦੇਖੋ, ਇਹ ਜਿਹੜੇ ਕਨਸੈਪਟ ਨੇ ਨਾ, these are all transitory notions. ਅੱਛਾ। ਨੇਸ਼ਨ ਦੀ ਕੋਈ ਕਨਸੈਪਟ ਨਹੀਂ ਸੀਗਾ 100-200 ਸਾਲ ਪਹਿਲਾਂ। ਇਹ ਯੂਰਪ ਤੇ ਇਹ ਸਾਰੀਆਂ ਸੁਸਾਇਟੀਆਂ ਇੰਨੇ ਬਰੂਟਲ ਉਹਦੇ ਵਿੱਚੋਂ ਲੰਘੀਆਂ ਹੋਈਆਂ ਨੇ ਕਿ ਯੂਰਪ ਅੱਜ ਦੇਖਣ ਨੂੰ ਇੰਨਾ ਖੁਸ਼ਹਾਲ ਲੱਗਦਾ, ਵੈਸੇ ਤੁਹਾਨੂੰ ਇੰਨਾ ਖੁਸ਼ਹਾਲ ਲੱਗਦਾ। ਜੋ ਕਤਲੇਆਮ ਕ੍ਰਿਸਚੀਅਨਸ ਨੇ ਇੱਕ ਦੂਜੇ ਦਾ ਆਪ ਕੀਤਾ ਇਨ ਮਿਲੀਅਨਸ, people do not know that is in the history books. ਜੀ। ਇਹ ਇਸ ਤਰ੍ਹਾਂ ਦੀ ਚੀਜ਼ ਹੈ ਕਿ ਜਿਹੜੀਆਂ ਵੀ ਰਿਲੀਜਨ ਓਰੀਐਂਟਡ ਸੁਸਾਇਟੀਜ਼ ਬਣ ਗਈਆਂ ਜਾਂ ਬਣਦੀਆਂ ਨੇ, ਦੇ ਮਸਟ ਲਰਨ ਫਰਮ ਹਿਸਟਰੀ। ਇੰਡੀਆ ਨੂੰ ਹੀ ਜੇ ਦੇਖੀਏ ਤਾਂ ਉਹਦੇ 3 ਪਾਰਟ ਹੋ ਗਏ, ਇੰਡੀਆ, ਪਾਕਿਸਤਾਨ ਤੇ ਬੰਗਲਾਦੇਸ਼। ਨਾਓ ਪਾਕਿਸਤਾਨ ਬਿਕੇਮ ਏ ਸੋਰਟ ਆਫ ਰਿਲੀਜੀਅਸ ਬੇਸਡ ਸੁਸਾਇਟੀ। ਤੇ ਅੱਜ ਜਦੋਂ ਸਾਰੇ ਦੇਖਦੇ ਨੇ ਕਿ ਖੁਦ ਪਾਕਿਸਤਾਨ ਵਾਲੇ ਦੇਖਦੇ ਨੇ ਕਿ ਕੀ ਸੋਚਿਆ ਸੀ ਤੇ ਕੀ ਹੋ ਗਿਆ, ਵਿਚ ਮੀਨਸ ਕਿ ਇਹ ਰਿਲੀਜਨ ਬੇਸਡ ਸੁਸਾਇਟੀ ਕੈਨ ਆਲਵੇਜ਼ ਨੀਡ ਓਨਲੀ ਟੂ ਡਿਸਟਰਕਸ਼ਨ। A religion-based society cannot lead to the growth and welfare of human being, because humanity is a one thing. Guru Gobind Singh ਜਿਹੜੀ ਗੱਲ ਕਹਿੰਦੇ ਨੇ ਕਿ ਮਾਨਸ ਕੀ ਜਾਤ ਸਭ ਇੱਕੋ ਪਹਿਚਾਨ ਜੀ, the whole human race is one। ਆ ਜਿਹੜੇ ਖਾਲਿਸਤਾਨੀ ਵੀ ਜੋ ਬਕਵਾਸ ਕਰਦੇ ਫਿਰਦੇ ਨੇ ਅੱਜ ਕੱਲ੍ਹ, ਇਹ ਤਾਂ ਆਪਦੇ ਗੁਰੂ ਦੇ ਧਰੋਹੀ ਨੇ। ਸਭ ਤੋਂ ਵੱਡੇ ਤਾਂ ਧਰੋ ਗੁਰੂ ਗੋਬਿੰਦ ਸਿੰਘ ਨਾਲ ਇਹ ਕਰ ਰਹੇ ਨੇ, ਜਿਹੜੇ ਕਹਿੰਦੇ ਨਾ ਅਸੀਂ ਤਾਂ ਭਗਤ ਸਿੰਘ ਦੀਆਂ ਫੋਟੋਆਂ ਸਾੜਦੇ ਨੇ ਤੇ ਹੋਰ ਹੀ ਕਰਦੇ ਨੇ, ਤੇ ਹੋਰ ਦੁਨੀਆ 'ਚ ਕਹਿੰਦੇ ਨੇ ਰਾਜ ਕਰੇਗਾ ਖਾਲਸਾ। ਇਹ ਰਾਜ ਕਰੇਗਾ ਖਾਲਸਾ ਦਾ ਜਿਹੜਾ ਅਗਲਾ ਵਾਕ ਹੈ ਉਹ ਤਾਂ ਇਹ ਆਕੀ ਰਹੇ ਨਾ ਕੋਈ, ਆਕੀ ਰਹੇ ਨਾ ਕੋਈ, ਮਤਲਬ ਜ਼ੁਲਮ ਕਰਨ ਵਾਲਾ ਕੋਈ ਨਹੀਂ ਰਹੂਗਾ। ਖਾਲਸਾ ਰਾਜ ਕਰੇਗਾ, ਪਿਓਰ ਹਿਊਮਨ ਬੀਇੰਗ ਰਾਜ ਕਰੇਗਾ। ਇਹ ਜੋ ਖਾਲਿਸਤਾਨੀ ਕਰ ਰਹੇ ਨੇ, ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਈ, ਇਹ ਕਹਿ ਰਹੇ ਕਿ ਐਸਾ ਇਹੋ ਜਿਹਾ ਖਾਲਸਾ ਰਹੇ ਐਵੇਂ ਕਿਸੇ ਨੂੰ ਰਹਿਣ ਹੀ ਨਹੀਂ ਦੇਣਾ, ਜਿਉਣ ਹੀ ਨਹੀਂ ਦੇਣਾ। ਇਹੀ ਬਾਕੀ ਧਰਮ ਵਾਲੇ ਵੀ ਕਰਦੇ ਨੇ। ਸੋ ਇਹ ਜਿਹੜਾ ਆਰਗੇਨਾਈਜ਼ਡ ਰਿਲੀਜਨ ਹੈ, ਤੁਹਾਨੂੰ ਲੱਗਦਾ ਇਹੀ ਆਪਣੇ ਆਪ ਦੇ ਵਿੱਚ ਇੱਕ ਇਨਸਾਨੀਅਤ ਦੇ ਲਈ ਖਤਰਾ ਬਣਿਆ ਹੈ? ਮੋਸਟ ਡੇਂਜਰਸ, ਮੋਸਟ ਡੇਂਜਰਸ। ਇਹ ਖਤਮ ਹੋ ਜਾਊਗਾ? ਆਈ ਡੋਂਟ ਨੋ, ਮੈਂ ਨਹੀਂ ਕਹਿ ਸਕਦਾ। ਹਿਊਮੈਨਿਟੀ ਨੇ ਜੇ ਬਚਣਾ ਹੈ ਤੇ ਇਸ ਆਰਗੇਨਾਈਜ਼ਡ ਜਾਂ ਫੰਡਾਮੈਂਟਲਿਸਟ ਰਿਲੀਜਨ ਤੋਂ ਮੁਕਤੀ ਪਾ ਕੇ ਬਚਣਾ। ਦੇ ਕੈਨ ਕੀਪ ਰਿਲੀਜਨ। ਭਗਤ ਸਿੰਘ ਨੇ ਹੀ ਬੜਾ ਵਧੀਆ ਜਵਾਬ, ਤੁਸੀਂ ਕਿਉਂਕਿ ਭਗਤ ਸਿੰਘ ਦੇ ਹਵਾਲੇ ਨਾਲ ਗੱਲ ਕਰ ਰਹੇ ਹੋ, ਭਗਤ ਸਿੰਘ ਨੇ ਹੀ ਇਹਨਾਂ ਚੀਜ਼ਾਂ ਦਾ ਆਪਣੇ 2 ਲੇਖਾਂ 'ਚ ਬੜਾ ਸੋਹਣਾ ਜਵਾਬ ਦਿੱਤਾ ਹੋਇਆ। ਉਹ ਪਾਕਿਸਤਾਨ ਵਾਸਤੇ ਵੀ ਉਨਾ ਜ਼ਰੂਰੀ ਹੈ, ਹਿੰਦੁਸਤਾਨ ਵਾਸਤੇ ਵੀ ਉਨਾ ਜ਼ਰੂਰੀ ਹੈ, ਸਾਰੀ ਦੁਨੀਆ ਵਾਸਤੇ ਵੀ ਉਨਾ ਜ਼ਰੂਰੀ ਹੈ। ਉਹ ਇੱਕ ਤਾਂ ਇਹ ਸੀ ਕਿ ਧਰਮ ਵਰ ਫਸਾਦ ਤੇ ਉਹਨਾਂ ਦਾ ਇਲਾਜ। ਉਹਨਾਂ ਦੇ ਇਲਾਜ 'ਚ ਉਹਨੇ ਕਹੀਆਂ ਕਿ 3 ਗੱਲਾਂ ਨੇ। ਇੱਕ ਹੁੰਦਾ ਰਿਲੀਜਨ ਦਾ ਫਿਲੋਸੋਫੀਕਲ ਐਸਪੈਕਟਸ। ਉਹ ਜਿਹੜਾ ਫਿਲੋਸੋਫੀਕਲ ਐਸਪੈਕਟਸ ਆ ਉਹਦੇ 'ਚ ਬਹੁਤ ਐਬਸਟਰੈਕਸ਼ਨ ਹੁੰਦੀ ਹੈ। ਉਸ ਐਬਸਟਰੈਕਸ਼ਨ ਦੇ ਵਿੱਚ ਮਤਲਬ ਤੁਹਾਡੇ ਕਨਸੈਪਟਸ ਨੇ ਕਿ ਕਿਸ ਤਰ੍ਹਾਂ ਬਣਿਆ ਗੋਡ ਬਣਿਆ ਜਾਂ ਕਿਸ ਤਰ੍ਹਾਂ ਬਣਿਆ। ਇੱਕ ਹੈਗਾ ਉਹਦਾ ਰਿਚੁਅਲਿਸਟਿਕ ਐਸਪੈਕਟ। ਰਿਚੁਅਲਿਸਟ ਵੀ ਤੁਹਾਡੀਆਂ ਰਸਮਾਂ ਨੇ, ਮਰਨੇ 'ਤੇ ਕਿੱਦਾਂ ਕਰਨੀਆਂ, ਜਨਮਨੇ 'ਤੇ ਕਿੱਦਾਂ ਕਰਨੀਆਂ ਨੇ। ਯੂ ਹੈਵ ਲੋਟ ਮੈਨੀ ਰਿਚੁਅਲਸ ਕਾਈਂਡ ਆਫ ਥਿੰਗ। ਇੱਕ ਹੈਗਾ ਤੀਸਰਾ ਪਾਰਟ, ਉਹ ਮੈਂ ਤੁਹਾਨੂੰ ਐਗਜ਼ੈਕਟ ਨਹੀਂ ਉਸ ਵੇਲੇ ਦੱਸ ਸਕਦਾ, ਲੇਕਿਨ ਜਿਹੜਾ ਉਹਦਾ ਬਹੁਤ ਸੈਕਟੇਰੀਅਨ ਪਾਰਟ ਹੈ ਵੀ ਸਾਡੇ ਰਿਲੀਜਨ ਸਭ ਤੋਂ ਵਧੀਆ, ਅਸੀਂ ਸਭ ਤੋਂ ਵਧੀਆ, ਬਾਕੀ ਸਭ ਮਾੜੇ ਨੇ, ਬਾਕੀ ਸਭ।
ਇੱਕ ਸੈਕੰਡ ਪਾਰਟ ਜਿਹੜਾ ਕਹਿੰਦਾ ਹੈਗਾ ਕਿ ਇਹ ਸਾਰੇ ਧਰਮ ਇੱਕੋ ਕਿਸਮ ਦੀਆਂ ਗੱਲਾਂ ਕਰਦੇ ਨੇ, ਮਤਲਬ ਹਾਂ ਫਸਟ ਪਾਰਟ 'ਚੋਂ ਕਹਿੰਦਾ ਜਿਹੜੇ ਫਿਲੋਸਫੀਕਲ ਪਾਰਟਸ ਹੈ ਕਿ ਸਾਰੇ ਧਰਮ ਕਹਿੰਦੇ ਨੇ ਵੀ ਚੋਰੀ ਨਹੀਂ ਕਰਨੀ ਚਾਹੀਦੀ, ਝੂਠ ਨਹੀਂ ਬੋਲਣਾ ਚਾਹੀਦਾ, ਇਮਾਨਦਾਰੀ ਨਾਲ ਰਹਿਣਾ ਚਾਹੀਦਾ, ਜਿਵੇਂ ਆਪਣੇ ਸਿੱਖੀਜ਼ਮ 'ਚ ਕਹਿੰਦੇ ਦਸਾਂ ਨਹੁੰਆਂ ਦੀ ਕਿਰਤ ਕਰਕੇ ਖਾਣਾ ਚਾਹੀਦਾ। ਬਿਲਕੁਲ। ਤੇ ਵੀ ਜਿਹੜੀਆਂ ਇਸ ਕਿਸਮ ਦੀਆਂ ਗੱਲਾਂ ਨੇ ਇਹ ਸਾਰੇ ਉਹਨਾਂ ਦੀਆਂ ਸਾਂਝੀਆਂ ਨੇ। ਤੇ ਇਸ ਕਿਸਮ ਦੀਆਂ ਗੱਲਾਂ ਤੇ ਜੇ ਰਹਿੰਦਾ ਰਿਲੀਜਨ ਤੇ ਇਹ ਰਿਲੀਜਨ ਕਿਸੇ ਦਾ ਕੋਈ ਨੁਕਸਾਨ ਨਹੀਂ ਕਰਦਾ। ਇਸ ਕਿਸਮ ਦੇ ਜੇ ਰਿਲੀਜੀਅਸ ਬਿਲੀਫ ਰਹਿੰਦੇ ਨੇ ਤਾਂ ਰਹਿ ਜਾਣ, ਠੀਕ ਹੈ। ਲੇਕਿਨ ਜਿਹੜੇ ਦੂਸਰੇ ਦੋ ਪਾਰਟ ਨੇ, ਇੱਕ ਰਿਚੁਅਲਿਸਟਿਕ, ਚਲੋ ਉਹ ਵੀ ਕਹਿੰਦਾ ਚਲੋ ਜੇ ਕੁਛ ਹੱਦ ਤੱਕ ਫਿਲੋਸੋਫੀਕਲ ਪਾਰਟ ਦੇ ਨਾਲ ਰਲ ਕੇ ਰਹਿੰਦੇ ਨੇ ਤੇ ਰਹਿੰਦੇ ਵੀ ਡਿਫਰੈਂਟ ਕਲਚਰ ਨੇ, ਡਿਫਰੈਂਟ ਤਰੀਕੇ ਨਾਲ ਰਸਮਾਂ ਕਰਦੇ ਨੇ, ਕਰੀ ਜਾਣ। ਪਰ ਕਹਿੰਦਾ ਜੇ ਰਿਲੀਜਨ ਦਾ ਜਿਹੜਾ ਪਹਿਲਾ ਪਾਰਟ ਛੱਡ ਦਿਓ, ਵੀ ਸਾਰੀਆਂ ਕਾਮਨ ਗੁੱਡਨੈਸ ਦੀ ਜਿਹੜੀਆਂ ਗੱਲਾਂ ਛੱਡ ਦਿਓ ਤੇ ਸਿਰਫ ਇਸ ਤੇ ਆ ਜਾਓ ਕਿ ਰਿਚੁਅਲ ਆਪਦੀ ਮਰਜ਼ੀ ਦੀ ਕਰਨੀ ਹੈ, ਤੇ ਦੂਸਰਾ ਹੈ ਕਿ ਅਸੀਂ ਸਭ ਤੋਂ ਵੱਡੇ ਹਾਂ, ਅਸੀਂ ਸਭ ਤੋਂ ਉੱਚੇ ਹਾਂ, ਦੈਟ ਕਾਈਂਡ ਆਫ ਸੈਕਟੇਰੀਅਨ ਥਿੰਗ। ਕਹਿੰਦਾ ਜੇ ਇਹ ਦੋ ਪਾਰਟ ਇਕੱਠੇ ਹੋ ਜਾਣਗੇ ਤਾਂ ਇਟ ਵਿਲ ਡਿਸਟਰੋਏ ਦ ਸੋਸਾਇਟੀ, ਇਹ ਸਾਰੀ ਸੋਸਾਇਟੀ ਨੂੰ ਡਿਸਟਰੋਏ ਕਰ ਦਿਓ। ਇਸ ਕਰਕੇ ਧਰਮ ਦਾ ਜਿਹੜਾ ਕਨਸੈਪਟ ਹੈ ਉਹ ਇੱਕ ਹਿਊਮਨ ਸੋਸਾਇਟੀ ਦਾ, ਅੱਜ ਉੱਥੇ ਬੜੀਆਂ ਵਧੀਆ ਗੱਲਾਂ ਹੋ ਰਹੀਆਂ ਸੀ, ਮੈਂ ਵੀ ਆਈ ਬਿਲੀਵ ਇਨ ਦਿਸ ਥਿੰਗ, ਮੈਨ ਹੈਜ਼ ਕ੍ਰੀਏਟਡ ਗੋਡ, ਗੋਡ ਹੈਜ਼ ਨਾਟ ਕ੍ਰੀਏਟਡ ਮੈਨ। ਗੋਡ ਕੋਈ ਚੀਜ਼ ਨਹੀਂ ਹੈਗੀ ਸਿਵਾਏ ਮਨੁੱਖ ਦੀ ਕਲਪਨਾ ਦੇ। ਇਹ ਮਨੁੱਖ ਦੀ ਕਲਪਨਾ ਹੈ, ਕ੍ਰੀਏਟਿਵ ਕਲਪਨਾ, ਉਹਦੀ ਲੋੜ ਹੈ, ਉਹਨੂੰ ਇੱਕ ਸਾਈਕੋਲੋਜੀਕਲ ਨੀਡ ਸੀ। ਬੰਦਾ ਬਹੁਤ ਕਮਜ਼ੋਰ ਪ੍ਰਾਣੀ ਹੈ, ਉਹਦੇ ਸਾਹਮਣੇ ਸ਼ੇਰ ਬਹੁਤ ਜ਼ਿਆਦਾ ਤਾਕਤਵਰ ਹੈ, ਹਾਥੀ ਬਹੁਤ ਜ਼ਿਆਦਾ ਤਾਕਤਵਰ ਹੈ, ਪਰ ਮਨੁੱਖ ਦੇ ਕੋਲ ਦਿਮਾਗ ਹੈ, ਹਾਥੀ ਕੋਲ ਦਿਮਾਗ ਨਹੀਂ ਹੈਗਾ, ਸ਼ੇਰ ਕੋਲ ਦਿਮਾਗ ਨਹੀਂ ਹੈਗਾ। ਪਰ ਜਿਹੜੀਆਂ ਉਹ ਰਿਲੀਜੀਅਸ ਤਾਕਤਾਂ ਹੈ ਉਹ ਲਗਾਤਾਰ ਇਸ ਗੱਲ 'ਤੇ ਸਵਾਲ ਕਰ ਰਹੀਆਂ ਨੇ ਕਿ ਇਹ ਕਿਤਾਬਾਂ ਵਾਲੇ, ਇਹ ਦਿਮਾਗਾਂ ਵਾਲੇ, ਇਹ ਲੋਕਾਂ ਦੇ ਦਿਮਾਗ ਖਰਾਬ ਕਰ ਰਹੇ ਨੇ। ਨੈਚੁਰਲੀ, ਕਿਉਂਕਿ ਉਹਨਾਂ ਦਾ ਧੰਦਾ ਖਰਾਬ ਹੁੰਦਾ ਇਹਦੇ ਨਾਲ। ਇਟ ਅਫੈਕਟਸ ਦੇਅਰ ਬਿਜ਼ਨਸ। ਰਿਲੀਜਨ ਇੱਕ ਧੰਦਾ ਵੀ ਤਾਂ ਬਣਿਆ ਹੋਇਆ ਨਾ। ਤੁਸੀਂ, ਮੈਂ ਇਹ ਕਹਿਣਾ ਕਿ ਤੁਸੀਂ ਇੱਕ ਪੁਰਾਣੇ ਜ਼ਮਾਨੇ 'ਚ ਈਵਨ ਰਿਲੀਜੀਅਸ ਕੰਟੈਕਸਟ ਦੇ ਵਿੱਚ ਉਹ ਜਿੰਨਾ ਅੱਜ ਕੱਲ੍ਹ ਹਿੰਦੂ ਧਰਮ 'ਤੇ ਜ਼ੋਰ ਦਿੱਤਾ ਜਾ ਰਿਹਾ, ਉਹ ਸ਼ਾਸਤਰਾਰਥ ਹੁੰਦਾ ਸੀ। ਸ਼ਾਸਤਰਾਰਥ ਇਹ ਹੁੰਦਾ ਸੀਗਾ ਕਿ ਠੀਕ ਹੈ ਤੁਸੀਂ ਆਪਾਂ ਬਹਿਸਾਂ ਕਰਾਂਗੇ, ਤੂੰ ਆਪਣੀ ਗੱਲ ਰੱਖ, ਮੈਂ ਆਪਣੀ ਗੱਲ ਰੱਖ। ਇਸ ਗੱਲ ਨੂੰ ਜੇ ਆਪਾਂ ਕਹੀਏ ਦੂਜੇ ਪਾਸੇ ਸ਼ਾਸਤਰਾਰਥ ਤੇ ਚਲੋ ਥੋੜ੍ਹੀ ਜਿਹੀ ਕੰਪੀਟੀਸ਼ਨ ਸੀ ਜਾਂ ਉਸ ਤਰ੍ਹਾਂ ਸੀ, ਲੇਕਿਨ ਗੁਰੂ ਨਾਨਕ ਨੇ ਵੀ ਇੱਕ ਗੱਲ ਕਹੀ ਹੈ, ਜਬ ਲਗ ਦੁਨੀਆ ਰਹੀ ਹੈ ਨਾਨਕ, ਕਿਛੂ ਸੁਣੀਏ ਕਿਛੂ ਕਹੀਏ। ਉਹ ਪਹਿਲਾਂ ਸੁਣਨ ਤੇ ਕਹਿੰਦਾ, ਸੁਣੋ ਪਹਿਲਾਂ ਫਿਰ ਕੁਝ ਕਹੋ। ਤੇ ਤੁਸੀਂ ਕਹੋ ਵੀ, ਸੁਣੋ ਵੀ, ਡਾਇਲਾਗ 'ਚ ਰਹੋ। ਤੇ ਜੇ ਇਹ ਚੀਜ਼ਾਂ ਨੂੰ ਭਗਤ ਸਿੰਘ ਇਹਨਾਂ ਚੀਜ਼ਾਂ ਨੂੰ ਸਹੀ ਮੰਨਦਾ, ਭਗਤ ਸਿੰਘ ਇਸ ਗੱਲ ਨੂੰ ਵੀ ਸਹੀ ਮੰਨਦਾ ਕਿ ਮਾਨਸ ਕੀ ਜਾਤ ਸਭ ਇੱਕ ਪਹਿਚਾਨੋ, ਲੇਕਿਨ ਭਗਤ ਸਿੰਘ ਇਸ ਗੱਲ ਨੂੰ ਨਹੀਂ ਸਹੀ ਮੰਨਦਾ ਹੈਗਾ ਕਿ ਵੀ ਜਿਹੜਾ ਹੈਗਾ ਵੀ ਮੈਂ ਸਭ ਤੋਂ ਸ਼੍ਰੇਸ਼ਠ ਹਾਂ ਤੇ ਮੈਂ ਦੂਜੇ ਬੰਦੇ ਨੂੰ ਕਰ ਦੇਣਾ ਤੇ ਮੈਂ ਆਪ ਦੀ ਹੈਜਮਨੀ ਬਣਾ ਕੇ ਕਰੂੰਗਾ ਰਾਜ, ਇਸਲਾਮਿਕ ਰਾਜ ਕਰੂੰਗਾ, ਖਾਲਸਾ ਰਾਜ ਕਰੂੰਗਾ। ਬੇਸ਼ੱਕ ਤੁਹਾਡਾ ਉਹ ਰਾਜ ਤੁਸੀਂ ਕਿੰਨਾ ਉਹਨੂੰ ਪਿਓਰ ਕਹੀ ਜਾਓ, ਇਸਲਾਮਿਕ ਵਾਲੇ ਵੀ ਤਾਂ ਪਿਓਰ ਕਹਿੰਦੇ ਨੇ ਨਾ, ਤੇ ਇਹ ਵੀ ਆਪਦੇ ਆਪ ਨੂੰ ਪਿਓਰ ਕਹਿੰਦੇ ਨੇ। ਹਰ ਧਾਰਮਿਕ ਬੰਦਾ ਆਪਦੇ ਆਪ ਨੂੰ ਪਿਓਰ ਸਮਝਦਾ ਤੇ ਬਾਕੀ ਸਾਰਿਆਂ ਨੂੰ ਇੰਪਿਓਰ ਸਮਝਦਾ। ਇਹ ਜਿਹੜਾ ਇਹ ਕਨਸੈਪਟ ਹੈ ਕਿ ਦੂਸਰੇ ਸਾਰੇ ਇੰਪਿਓਰ ਹੈ ਤੇ ਮੈਂ ਹੀ ਪਿਓਰ ਹਾਂ, ਦੈਟ ਇਟ ਸੈਲਫ ਇਜ਼ ਅ ਵੈਰੀ ਨੈਗੇਟਿਵ ਹਿਊਮਨ ਕਨਸੈਪਟ। ਬਹੁਤ ਰੌਚਕ ਗੱਲਾਂ ਬਾਤਾਂ ਹੋਈਆਂ ਡਾਕਟਰ ਚਮਨ ਲਾਲ ਜੀ, ਬਹੁਤ ਬਹੁਤ ਸ਼ੁਕਰੀਆ। ਆਪਾਂ ਇਤਿਹਾਸ ਤੋਂ ਗੱਲ ਸ਼ੁਰੂ ਕੀਤੀ, ਹੌਲੀ ਹੌਲੀ ਕਰਦੇ ਕਰਦੇ ਮੌਜੂਦਾ ਸਮੇਂ 'ਤੇ ਆ ਗਏ। ਹੋਰ ਬਹੁਤ ਸਾਰੀਆਂ ਗੱਲਾਂ ਹੋ ਸਕਦੀਆਂ ਸੀ, ਪਰ ਆਪਣੇ ਕੋਲ ਅੱਜ ਦੇ ਹੀ ਇੰਨਾ ਕੀ ਸਮਾਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੁਹਾਡਾ ਵੀ ਬਹੁਤ ਸ਼ੁਕਰੀਆ, ਕਿਉਂਕਿ ਐਡੀ ਸਾਰਥਕ ਤੁਸੀਂ ਗੱਲਬਾਤ ਕੀਤੀ ਹੈ ਕਿ ਜਿਸ ਗੱਲਬਾਤ ਕਰਨ ਨੂੰ ਉਸ ਤਰ੍ਹਾਂ ਦੀ ਗੱਲਬਾਤ ਹੈ ਜੋ ਬਾਬਾ ਨਾਨਕ ਕਹਿੰਦਾ, ਕਿਛ ਸੁਣੀਏ ਕਿਛ ਕਹੀਏ। ਮੈਂ ਤਾਂ ਤੁਹਾਡੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਭਾਈ ਬਾਬੇ ਨਾਨਕ ਤੋਂ ਸਿੱਖੋ ਇਹ ਗੱਲਾਂ, ਕਿਛ ਸੁਣੀਏ ਕਿਛ ਕਹੀਏ। ਅੱਜ ਇੰਨੀ ਹੀ ਗੱਲਬਾਤ। ਸੋ ਇਹ ਸਨ ਕੁਝ ਸਵਾਲ ਤੇ ਕੁਝ ਖਿਆਲ। ਤੁਹਾਨੂੰ ਇਹ ਗੱਲਬਾਤ ਚੰਗੀ ਲੱਗੀ ਹੋਵੇ ਜਾਂ ਕੁਝ ਗੱਲਾਂ 'ਤੇ ਤੁਹਾਡੇ ਆਪਣੇ ਮਨ 'ਚ ਵੀ ਸਵਾਲ ਪੈਦਾ ਹੋਏ ਹੋਣ ਤਾਂ ਜ਼ਰੂਰ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ ਸਕਰੀਨ 'ਤੇ ਦਿੱਤੇ ਗਏ ਈਮੇਲ 'ਤੇ, ਜਾਂ ਵਟਸਐਪ ਮੈਸੇਜ ਵੀ ਤੁਸੀਂ ਮੈਨੂੰ ਭੇਜ ਸਕਦੇ ਹੋ। ਨੰਬਰ ਤੁਹਾਨੂੰ ਸਕਰੀਨ 'ਤੇ ਜ਼ਰੂਰ ਦਿਸਿਆ ਹੋਏਗਾ। ਸੋ ਜੇ ਗੱਲਬਾਤ ਚੰਗੀ ਲੱਗੀ ਹੈ ਤਾਂ ਇਸ ਗੱਲਬਾਤ ਨੂੰ ਅਗਾਂਹ ਵੀ ਜ਼ਰੂਰ ਤੋਰਿਓ। ਗੱਲਬਾਤ ਚੱਲਦੀ ਰਹਿਣੀ ਚਾਹੀਦੀ ਹੈ। ਅਤੇ ਅਖੀਰ 'ਚ ਇੱਕ ਬੇਨਤੀ ਹੋਰ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਬਹੁਤ ਸ਼ੁਕਰੀਆ।